डॉक्टर सरदारा सिंह जौल की पुस्तक रंगा दी गागर का अगला लेख है परदेसां दे मामले। मेरा पहला विदेश दौरा 1969 च होया। उदो मैं 4 महीने लिए यूएसए आईडी दे खर्चे ते यूनिवर्सिटी वालों गया सी। एक हफ्ता मैं राह विच इंग्लैंड अपने चाचे पास रहा। जब मैं जहाज़ विच सा तां चाह नाल स्नैक्स साथ दित्ते तां एक मक्खण वर्गा पैकेट होर सी। मैनू पता ही ना लगे कि की है, मैं वो जेब च पा लिया। जब लंडन दे हवाई अड्डे तो उतर के असी बर्मिंगम वाल जाते एक रेस्टोरेंट ते रुके तो वह पैकेट अपने 10 कु साल दे छोटे चाचे दे पुत्तर नू दिता ते कहा दस्से की है। उस दस्या कि टोस्ट जां बिस्किट दे ला के खाण वाला पनीर है। मैं समझदा रहा कि खट्टा होया मक्खण ही एयर इंडिया ने मुसाफरां नू दे दिता। इस तरह का पनीर मैं पहली बार वेख्या सी। इंग्लैंड की जिंदगी मैनू बहुत ही पसंद ना आई। मैनू इंज जापया कि साढ़े अपने लोग अंग्रेज़ों के मुकाबले बिल्कुल उस तरह उत्थे काम करते ते रहिंदे ने जिवें बिहार जां यूपी के कामे साढ़े लोगों के मुकाबले पंजाब च रहिंदे ते काम करते हैं। मेरे पिता जी भी 20 साल के करीब इंग्लैंड विच एक सनअती कामे का काम करते रहे सन ते फिर पंजाब वापस आ गए सन। साडा हाले भी संयुक्त घराणा होण करके कोई बेगानापन मेरे वास्ते उत्थे नहीं सी। इस करके सारे हालात की सही जानकारी लैण च मैनू कोई मुश्किल पेश नहीं सी आई। कुछ पढ़े लिखे जां चुस्त लोग सन जो जिस्मानी काम नू छड होर किते करदे सन ते चंगे खांदे पींदियां विचों सन। कईयां दी आमदन अमीर श्रेणी दे अंग्रेज़ां नालों वी वध सी। एक कारण इह वी सी कि भावें कमाउंदे तां अंग्रेज़ां जिन्ना जां उस तों वी कुछ घट होण पर बचाउंदे ज़्यादा सन। इन्हां दा रहिण सहिण ते खर्चे अपने बराबर दी आमदन वाले अंग्रेज़ों तो काफ़ी हेठली पद्धर दे सन। सब पंजाबी लोगों की इत्थे वरतों तो पंजाबियों नाल ही सी। अंग्रेज़ों नाल माड़ा मोटा मिल बैठना तो किसी किसी का थोड़ा बहुत ही सी। बस्तियां महल्ले भी तकरीबन जुदा, रहन सहन भी ते मिलवरतन भी जुदा। इंग्लैंड विच पंजाब वसदा सी ये लोग खुश भी सन कि इंग्लैंड बैठे ने ते खाण पीण नू खुला है ते अच्छा है ते 4 पैसे भी अच्छे कमाउंदे ने, पर खुश भी नहीं सन क्योंकि मेहनत बहुत करनी पैंदी सी। औखे ते इहो जे काम करने पैंदे सन जिन्हां दे नेड़े पंजाब विच कदी ना जाण। अपने आप विच अंग्रेज़ां नालों वक्खरे ते घटियापण दा अहसास भी सी। मेरा यह प्रभाव अज तक नहीं बदलिया भावें मैं 10-12 बार इंग्लैंड बाद विच भी गया, अपने तौर पर भी ते सरकारी तौर पर भी। फिर तुर के कई शहर वेखे हन ते यूनिवर्सिटियां च सैमीनार भी दिते हन। मेरा इंप्रैशन भावें ठीक है जां नहीं पर उही है, बदलिया नहीं। इंग्लैंड के किसी हिस्से नूं मैं बहुता साफ सुथरा नहीं समझदा। मौसम सिल्ला होण करके हरियाली बहुत है, सफाई लगती है, पर पानी और हवा साफ नहीं। मैं आखिरी 2 वार तों सिवाए जद भी इंग्लैंड गया तां 2 दिनां दे अंदर अंदर मैनूं बुखार चढ़ जांदा रहा है ते हफ्ता 10 दिन मेरा बुरा हाल रहा। 2 वार तां मैं जांदा ही दूजे दिन बिस्तरे 'च वड़ जांदा सां ते बिस्तरे 'चों निकल वापस चला आउंदा रहा। बीमार होण करके किते जा ही नहीं सी सकिया। इहदा कारण पहलां मैं ठंड ते बदलदा मौसम समझदा रहा, पर फिर सोचां कि मैं तां उत्तरी अमरीका 'च -25 डिग्री ते सोवियत यूनियन मास्को तो उपर ते लेनिनगार्ड जां फिनलैंड विच -30 डिग्री विच भी गया ते काफ़ी दिन रहा, कदे बीमार नहीं सी होया। आखिर पता लगा कि इंग्लैंड दे पानी विच नुक्स है। हुण 1991 तो मेरे चचेरे भरा ने मैनूं पानी नहीं पीण दिता, जे मैं पीता तां उबाल के। उस तो बाद मैं बिल्कुल तंदुरुस्त रहा हाँ। एक चीज़ जिन्हें मैनूं बहुत प्रभावित किया वो है साढ़े पंजाबी लोग इत्थे बड़े तपाक नाल मिलते हैं ते बहुत ही मेहमान नवाज़ हैं। भावें कितने लड़ झगड़ भी लेंदे ने पर पब्बां विच इकट्ठे बैठ घंटियां बद्धी बीयर ते वोदका बिस्की पींदे ने, गप्पां लड़ाउंदे ने। मैं सोचदा कि जे इन्नी शराब इस तरह पंजाब च पींदे होण तां इउं चौथे हिस्से वक्त विच वी इक दूजे नाल छित्र पतान हो जाण। देशों बाहर परदेसां च आदमी की सोच पहुँच ते तबीयत ही बहुत बार बदल जाती है। ये लोग जद कदे वापस पंजाब परतदे ने ते इन्हां कदरां कीमतां दा कुछ तां असर नाल लैके ही आउंदे ने। इन्हां दे कमाए पैसे नाल जो पंजाब च काफ़ी आउंदा है, इन्हां दीयां बदलियां होईयां चंगीयां कदरां कीमतां सोचणी ते तजर्बा भी पंजाब नूं कईआं पक्खां तों अमीरी बख्शदा है। इन्हां नूं वेख पंजाबी नौजवान होर तीखण हो जांदा ते बाहर जाण दा सोचदा, जायज़ नजायज़ उपराले करदा ते हथ पैर मारदा है। बहुत वार अपने यत्नां च सफल भी हो जांदा है। इहो कारण है कि पंजाबी नौजवान बहुत सारे यूरोप दे देशां ते होर थाई
ਘੁੱਸ ਬੈਠਦੇ ਹਨ। ਬੜੇ ਜੋਖਮਾਂ ਤੋਂ ਬਾਅਦ ਕਈਆਂ ਸਾਲਾਂ ਪਿੱਛੋਂ ਆਪਣੇ ਮੰਤਵ ਵਿੱਚ ਕਾਮਯਾਬ ਹੋ ਜਾਂਦੇ ਹਨ। ਮੈਂ ਕਈ ਵਾਰ ਸੋਚਦਾ ਕਿ ਕਿੱਡੇ ਹੌਸਲੇ ਵਾਲੇ ਅਤੇ ਨਿਡਰ ਨੇ ਪੰਜਾਬੀ ਨੌਜਵਾਨ। ਮੈਂ ਜਾਂ ਮੇਰੇ ਵਰਗਿਆਂ ਦੀ ਹਾਲਤ ਇਹ ਹੈ ਕਿ ਸਾਰੇ ਪ੍ਰਬੰਧ ਹੋਣ ਦੇ ਬਾਵਜੂਦ ਅਤੇ ਹੋਟਲਾਂ ਦੇ ਪਹਿਲੋਂ ਦੀ ਹੀ ਰਿਜ਼ਰਵ ਹੋਣ 'ਤੇ ਵੀ ਕਾਫੀ ਤਣਾਅ ਹੁੰਦਾ ਹੈ ਵਿਦੇਸ਼ਾਂ 'ਚ ਜਾਣ ਦਾ। ਇਹ ਨੌਜਵਾਨ ਐਸੇ ਨੇ ਕਿ ਕਈ ਤਾਂ ਆਪਣੀ ਜ਼ਮੀਨ ਢੱਗਾ ਵੱਛਾ ਵੇਚ ਦਲਾਲਾਂ ਦਾ ਪੇਟ ਭਰ ਕੇ ਅਣਜਾਣੀ ਧਰਤੀ ਨੂੰ ਅਣਜਾਣੇ ਲੋਕਾਂ ਦੇ ਹੱਥੀਂ ਤੁਰ ਪੈਂਦੇ ਨੇ। ਪਤਾ ਹੀ ਨਹੀਂ ਹੁੰਦਾ ਕਿੱਧਰ ਚਲੇ ਜਾਣਾ, ਕਿਸੇ ਨੇ ਕੀ ਕਰ ਦੇਣਾ ਜਾਂ ਕਿੱਥੇ ਕੀ ਹਾਦਸਾ ਪੇਸ਼ ਆਉਣਾ, ਕੁਝ ਵੀ ਪਤਾ ਨਹੀਂ ਹੁੰਦਾ। ਕਈ ਵਾਰ ਮਹੀਨਿਆਂ ਬੱਧੀ ਕਿਸੇ ਮਾੜੇ ਮੋਟੇ ਮਾਫੀਆ ਗਰੁੱਪਾਂ ਦੇ ਚਲਾਏ ਹੋਟਲਾਂ ਦੇ ਗੰਦੇ ਕਮਰਿਆਂ 'ਚ ਪਏ ਰਹਿੰਦੇ ਨੇ। ਪੇਟ ਭਰ ਕੇ ਰੋਟੀ ਵੀ ਨਹੀਂ ਮਿਲਦੀ ਅਤੇ ਕੋਈ ਦੁੱਖ ਸੁਣਨ ਵਾਲਾ ਵੀ ਨਹੀਂ ਹੁੰਦਾ। ਇਹ ਨੌਜਵਾਨ ਕਈ ਕਈ ਹਫ਼ਤੇ ਸਮੁੰਦਰੀ ਜਹਾਜ਼ਾਂ 'ਚ ਲੁਕਾ ਕੇ ਰੱਖੇ ਅਤੇ ਕਿਸੇ ਉਜਾੜ ਤੱਟ 'ਤੇ ਉਤਾਰ ਦਿੱਤੇ ਜਾਂਦੇ ਹਨ। ਲੁਕਦੇ ਲੁਕਾਉਂਦੇ ਬਗੈਰ ਕਿਸੇ ਪਾਸਪੋਰਟ ਜਾਂ ਵੀਜ਼ੇ ਦੇ ਫਿਰਦੇ ਫਿਰਾਉਂਦੇ ਕੋਈ ਸਹਾਰਾ ਲੱਭ ਕੇ ਕਈ ਸਾਲ ਲੁੱਕ ਲੁਕਾ ਕੇ ਔਖੇ ਤੋਂ ਔਖਾ ਅਤੇ ਘੱਟ ਕਮਾਈ ਵਾਲਾ ਕੰਮ ਕਰਕੇ ਪੇਟ ਪਾਲਦੇ ਅਤੇ ਪੈਸੇ ਜਮ੍ਹਾਂ ਕਰਦੇ ਹਨ। ਕਈ ਵਾਰ ਜੇ ਸਮੁੰਦਰੀ ਜਹਾਜ਼ ਉੱਤੇ ਸ਼ੱਕ ਪੈ ਜਾਏ ਤਾਂ ਇਹਨਾਂ ਨੂੰ ਸਮੁੰਦਰ 'ਚ ਸੁੱਟ ਦਿੱਤੇ ਜਾਣ ਦਾ ਵੀ ਡਰ ਹੁੰਦਾ ਹੈ। ਰੋਟੀ ਰੋਜ਼ੀ ਆਦਮੀ ਤੋਂ ਕੀ ਨਹੀਂ ਕਰਾਉਂਦੀ ਅਤੇ ਕਿੱਥੇ ਕਿੱਥੇ ਖੱਜਲ ਖੁਆਰੀ ਨਹੀਂ ਹੁੰਦੀ। ਭਾਵੇਂ ਰੋਟੀ ਰੋਜ਼ੀ ਦੀ ਤਲਾਸ਼ ਵਿੱਚ ਅਤੇ ਚੰਗਾ ਜੀਵਨ ਨਿਭਾਉਣ ਖਾਤਰ ਹੀ ਇਹ ਜੋਖਮ ਝੱਲਦੇ ਨੇ, ਫਿਰ ਵੀ ਇਹਨਾਂ ਦੀ ਹਿੰਮਤ, ਹੌਸਲਾ ਅਤੇ ਮਿਹਨਤ ਸਲਾਹਣਯੋਗ ਹੈ। ਇਹਨਾਂ ਪੰਜਾਬੀਆਂ ਦਾ ਇੱਕ ਬਹੁਤ ਵੱਡਾ ਮਸਲਾ ਹੈ ਇਹਨਾਂ ਦੇ ਜਵਾਨ ਹੁੰਦੇ ਬੱਚੇ। ਪੰਜਾਬ ਤੋਂ ਗਏ ਪੰਜਾਬੀਆਂ ਦੀ ਸੋਚਣੀ, ਸਮਾਜਿਕ ਕਦਰਾਂ ਕੀਮਤਾਂ ਇੱਥੋਂ ਦੇ ਸਮਾਜਿਕ ਵਾਤਾਵਰਨ ਨਾਲ ਮੇਲ ਨਹੀਂ ਖਾਂਦੇ। ਜੋ ਬੱਚੇ ਇੱਥੋਂ ਦੇ ਜੰਮਪਲ ਹਨ ਜਾਂ ਇੱਥੇ ਜਵਾਨ ਹੁੰਦੇ ਹਨ, ਦੁਵਿਧਾ 'ਚ ਫਸ ਜਾਂਦੇ ਹਨ। ਸਕੂਲਾਂ ਦਾ ਮਾਹੌਲ ਅਤੇ ਅੰਗਰੇਜ਼ ਸਮਾਜ ਕੁੜੀਆਂ ਮੁੰਡਿਆਂ ਨੂੰ ਮਿਲਣ ਜੁਲਣ ਅਤੇ ਇਕੱਠੇ ਫਿਰਨ, ਮੌਜ ਮੇਲਾ ਮਨਾਉਣ ਦੀ ਖੁੱਲ੍ਹ ਦਿੰਦਾ ਹੈ, ਲੇਕਿਨ ਪੰਜਾਬੀ ਸਮਾਜ 'ਚ ਆਗਿਆ ਨਹੀਂ ਦਿੰਦਾ। ਜਵਾਨ ਹੁੰਦੇ ਬੱਚਿਆਂ ਉੱਤੇ ਵੀ ਅਤੇ ਉਹਨਾਂ ਦੇ ਮਾਪਿਆਂ ਉੱਤੇ ਵੀ ਇਸ ਪੱਖੋਂ ਕਾਫੀ ਮਾਨਸਿਕ ਤਣਾਅ ਬਣ ਜਾਂਦਾ ਹੈ। ਇਸ ਕਰਕੇ ਬੱਚਿਆਂ ਦੀ ਸ਼ਾਦੀ, ਖਾਸ ਕਰਕੇ ਲੜਕੀਆਂ ਦੀ, ਜਿੰਨੀ ਛੇਤੀ ਹੋ ਸਕੇ ਕਰਨ ਦੀ ਕੋਸ਼ਿਸ਼ ਕਰਦੇ ਨੇ। ਇਹ ਮਸਲਾ ਬਹੁਤਾ ਕਰਕੇ ਪਹਿਲੀ ਪੀੜ੍ਹੀ ਦਾ ਹੈ ਜੋ ਪੰਜਾਬ ਤੋਂ ਜਾਂਦੀ ਹੈ। ਹੌਲੀ ਹੌਲੀ ਦੂਜੀ ਤੀਜੀ ਪੁਸ਼ਤ ਵਿੱਚ ਇਹ ਤਣਾਅ ਘੱਟ ਜਾਂਦਾ ਹੈ ਅਤੇ ਬੱਚੇ ਆਪਣੀ ਮਨਮਰਜ਼ੀ ਵੱਧ ਕਰ ਲੈਂਦੇ ਨੇ। ਇਹਨਾਂ ਬੱਚਿਆਂ ਨੂੰ ਜਾਂ ਇਹਨਾਂ ਜਵਾਨਾਂ ਨੂੰ ਪੰਜਾਬ ਜਾਂ ਪੰਜਾਬੀਅਤ ਨਾਲ ਕੋਈ ਖਾਸ ਲਗਾਅ ਨਹੀਂ ਹੁੰਦਾ। ਬਸ ਕਹਿਣ ਨੂੰ ਹੀ ਪੰਜਾਬੀ ਹਨ। ਕਦੀ ਵੀ ਇੱਧਰ ਪੰਜਾਬ 'ਚ ਆ ਕੇ ਇਸ ਵਾਤਾਵਰਨ 'ਚ ਆਪਣਾ ਨਿਰਵਾਹ ਕਰਨਾ ਹੋਵੇ ਤਾਂ ਨਹੀਂ ਕਰ ਸਕਦੇ। ਇਹ ਹਮੇਸ਼ਾ ਲਈ ਹੀ ਪੰਜਾਬ ਨਾਲੋਂ ਅਮਲੀ ਤੌਰ 'ਤੇ ਟੁੱਟ ਜਾਂਦੇ ਹਨ। ਪੰਜਾਬੀਆਂ ਦਾ ਖੂਨ ਜ਼ਰੂਰ ਹੈ ਪਰ ਪੰਜਾਬੀਆਂ ਵਾਲੀ ਕੋਈ ਗੱਲ ਨਹੀਂ। ਬਹੁਤੇ ਤਾਂ ਪੰਜਾਬੀ ਬੋਲੀ ਹੀ ਨਹੀਂ ਸਮਝਦੇ। ਲੰਡਨ ਤੋਂ ਜਦ ਮੈਂ ਨਿਊਯਾਰਕ ਨੂੰ ਏਅਰ ਇੰਡੀਆ ਦੇ ਹਵਾਈ ਜਹਾਜ਼ 'ਚ ਬੈਠਾ ਤਾਂ ਦੁਪਹਿਰ ਦੇ ਖਾਣੇ ਵੇਲੇ ਮੈਨੂੰ ਉਹਨਾਂ ਪੁੱਛਿਆ, ਬੀਫ ਖਾਓਗੇ ਕਿ ਨਹੀਂ? ਮੈਂ ਕਿਹਾ ਹਾਂ ਖਾਵਾਂਗਾ। ਇਹ ਸੋਚ ਕੇ ਮੈਂ ਹਾਂ ਕਹੀ ਕਿ ਮੈਂ ਕੋਈ ਮਜ਼ਹਬੀ ਜਨੂੰਨੀ ਤਾਂ ਹਾਂ ਨਹੀਂ, ਜਾਨ ਤਾਂ ਆਖਰ ਜਾਨ ਹੀ ਹੈ, ਮੁਰਗਾ ਹੋਵੇ ਬੱਕਰਾ ਹੋਵੇ ਜਾਂ ਗਾਂ। ਮੈਂ ਦਰਅਸਲ ਵੇਖਣਾ ਚਾਹੁੰਦਾ ਸਾਂ ਕਿ ਕੀ ਮੈਂ ਬੀਫ ਖਾ ਸਕਦਾ ਕਿ ਨਹੀਂ। ਜਦ ਏਅਰ ਹੋਸਟਸ ਨੇ ਮੈਨੂੰ ਬੀਫ ਵਾਲਾ ਖਾਣਾ ਦਿੱਤਾ ਤਾਂ ਮੈਂ ਕਾਂਟੇ ਛੁਰੀਆਂ ਕੱਢੀਆਂ। ਖਾਣਾ ਤਾਂ ਕੀ ਸੀ, ਮੈਥੋਂ ਤਾਂ ਉਸ ਬੀਫ ਦੇ ਟੁਕੜੇ ਨੂੰ ਛੁਰੀ ਵੀ ਨਾ ਲੱਗੇ, ਕਾਂਟਾ ਵੀ ਨਾ ਖੋਭ ਸਕਾਂ। ਮੈਂ ਘੰਟੀ ਮਾਰ ਹੋਸਟਸ ਨੂੰ ਬੁਲਾ ਪਲੇਟ ਚੁਕਾ ਦਿੱਤੀ ਅਤੇ ਮੰਗ ਕੇ ਵੈਸ਼ਨੂ ਖਾਣਾ ਖਾਧਾ। ਇਹ ਗੱਲ ਮੈਂ ਆਪਣੇ ਇੱਕ ਦੋਸਤ ਨੂੰ ਮਿਨੀਸੋਟਾ ਸ਼ਹਿਰ 'ਚ ਦੱਸੀ ਜਿਸ ਕੋਲ ਮੈਂ ਠਹਿਰਿਆ ਸੀ। ਉਸ ਕਿਹਾ ਤੂੰ ਬੀਫ ਕਾਸ ਨੂੰ ਖਾਣਾ ਸੀ, ਇੱਥੇ ਬੱਕਰੇ ਭੇਡ ਅਤੇ ਮੁਰਗੇ ਦਾ ਹਰ ਤਰ੍ਹਾਂ ਦਾ ਮੀਟ ਮਿਲਦਾ। ਉਹਨੇ ਸ਼ਾਮ ਨੂੰ ਪੰਜਾਬੀ ਤਰੀਕੇ ਨਾਲ ਕੀਮਾ ਮਟਰ ਬਣਾਏ, ਮੈਂ ਬੜੇ ਹੀ ਸਵਾਦ ਨਾਲ ਰੋਟੀ ਖਾਧੀ। ਮੈਂ ਕਿਹਾ ਕਿ ਸਮਾਜਿਕ ਅਤੇ ਮਾਨਸਿਕ ਪ੍ਰਭਾਵ ਬਚਪਨ ਤੋਂ ਐਸਾ ਬਣ ਜਾਂਦਾ ਕਿ ਵੇਖਣਾ ਚਾਹੁੰਦੇ ਹੋਏ ਵੀ ਮੈਂ ਬੀਫ ਨੂੰ ਛੂਹ ਨਹੀਂ ਸਕਿਆ। ਉਸ ਮੈਨੂੰ ਕਿਹਾ, ਜੋ ਤੂੰ ਕੀਮਾ ਮਟਰ ਖਾਧੇ ਹਨ ਇਹ ਸਵਾਦ ਹਨ ਕਿ ਨਹੀਂ? ਮੈਂ ਕਿਹਾ ਬਹੁਤ ਅੱਛੇ ਨੇ। ਤਾਂ ਉਹਨੇ ਦੱਸਿਆ ਕਿ ਇਹ ਕੀਮਾ ਵੀ ਬੀਫ ਹੀ ਸੀ। ਮੈਂ ਵੈਸੇ ਵੀ ਮੀਟ ਆਦਿ ਘੱਟ ਹੀ ਖਾਂਦਾ, ਬੀਫ ਤਾਂ ਬਿਲਕੁਲ ਨਹੀਂ, ਪਰ ਜਿੰਨੀ ਵਾਰ ਵੀ ਕਿਤੇ ਖਾਧਾ ਉਸੇ ਮਟਰ ਕੀਮੇ ਦੀ ਸ਼ਕਲ ਵਿੱਚ ਹੀ ਮਾੜਾ ਮੋਟਾ ਮੂੰਹ ਲਾ ਸਕਿਆ। ਬਚਪਨ ਤੋਂ ਪਲੀਆਂ ਸਮਾਜਿਕ ਅਤੇ ਮਾਨਸਿਕ ਕਦਰਾਂ ਕੀਮਤਾਂ ਘੱਟ ਹੀ ਜ਼ਿੰਦਗੀ ਭਰ ਖਹਿੜਾ ਛੱਡਦੀਆਂ ਹਨ। ਜੇ ਇਹਨਾਂ ਉੱਤੇ ਜ਼ਾਹਰਾ ਤੌਰ 'ਤੇ ਕਾਬੂ ਵੀ ਪਾ ਲਿਆ ਜਾਏ ਤਾਂ ਮਨ ਦੀ ਕਿਸੇ ਤਹਿ ਵਿੱਚ ਇਹ ਸਿਸਕਦੀਆਂ ਜ਼ਰੂਰ ਰਹਿੰਦੀਆਂ ਹਨ। ਅਮਰੀਕਾ ਦਾ ਮਾਹੌਲ ਕਾਫੀ ਵੱਖਰਾ ਸੀ। ਕੁਝ ਦਿਨ ਪ੍ਰੋਗਰਾਮ ਦੀ ਵਾਕਫੀ ਅਤੇ ਇਸ ਸਮਾਜ ਬਾਰੇ ਮੁੱਢਲੀ ਜਾਣਕਾਰੀ ਵਾਸਤੇ ਵਾਸ਼ਿੰਗਟਨ ਠਹਿਰਨਾ ਪਿਆ। ਇੱਕ ਸ਼ਾਮ ਮੈਂ ਇੱਕ ਪਾਰਕ ਵਿੱਚ ਸ਼ਾਮ ਦੇ ਵਕਤ ਘੁੰਮਣ ਚਲਾ ਗਿਆ। ਵੇਖਿਆ ਤਾਂ ਉੱਥੇ ਕਈ ਕਾਲੇ ਅਮਰੀਕਨ ਸ਼ਰਾਬੀ ਫਿਰਦੇ ਸਨ। ਇੱਕ ਨੇ ਆ ਕੇ ਮੈਥੋਂ ਇੱਕ ਕੁਆਟਰ 25 ਸੈਂਟ ਮੰਗੇ। ਮੈਂ ਹੈਰਾਨ ਹੋ ਗਿਆ ਕਿ ਅਮਰੀਕਾ ਵਿੱਚ ਵੀ ਮੰਗਦੇ ਸਨ। ਜਦ ਮੈਂ ਵਾਪਸ ਆ ਕੇ ਇਸ ਬਾਰੇ ਗੱਲ ਕੀਤੀ ਤਾਂ ਪਤਾ ਲੱਗਾ ਕਿ ਮੈਂ ਕਾਫੀ ਖਤਰਾ ਮੁੱਲ ਲੈ ਬੈਠਾ ਸਾਂ।
ਇਹ ਸਾਰਾ ਇਲਾਕਾ ਕਾਲਿਆਂ ਦਾ ਸੀ। ਇੱਥੇ ਕਾਫੀ ਲੋਕ ਲੁੱਟੇ ਜਾਂਦੇ ਸਨ ਤੇ ਕਈ ਵਾਰੀ ਕਤਲ ਵੀ ਕਰ ਦਿੱਤੇ ਜਾਂਦੇ ਸਨ ਪੈਸਿਆਂ ਖਾਤਰ। ਫਿਰ ਮੈਂ ਵਾਸ਼ਿੰਗਟਨ ਦੇ ਚੁਰਾਹਿਆਂ 'ਚ ਕਈ ਅਮਰੀਕਨ ਜਿਨ੍ਹਾਂ ਵਿੱਚ ਗੋਰੇ ਅਮਰੀਕਨ ਵੀ ਸਨ ਮੰਗਦੇ ਵੇਖੇ, ਪਰ ਆਮ ਤੌਰ 'ਤੇ ਮੰਗਣ ਵਾਲੇ ਕਾਲੇ ਹੀ ਸਨ। ਦੂਸਰੇ ਤੀਸਰੇ ਦਿਨ ਮੈਂ ਵਾਸ਼ਿੰਗਟਨ ਮੈਮੋਰੀਅਲ ਟਾਵਰ ਵੇਖਣ ਗਿਆ। ਮੈਂ ਲਾਈਨ 'ਚ ਖੜ੍ਹਾ ਸਾਂ ਕਿ ਮੇਰੇ ਸਾਹਮਣੇ ਅੱਗੇ ਇੱਕ ਅਧਖੜ ਅਮਰੀਕਨ ਜੋੜਾ ਸੀ। ਉਸ ਔਰਤ ਨੇ ਮੇਰੇ ਵੱਲ ਵੇਖ ਕੇ ਪੁੱਛਿਆ ਕਿ ਕੀ ਮੈਂ ਇੰਡੀਆ ਤੋਂ ਆਇਆ। ਜਦ ਮੈਂ ਹਾਂ 'ਚ ਜਵਾਬ ਦਿੱਤਾ ਤਾਂ ਕਹਿਣ ਲੱਗੀ, ਇੰਡੀਆ 'ਚ ਮੰਗਤੇ ਬਹੁਤ ਹਨ, ਮੇਰਾ ਜਾਣੋ ਅਮਰੀਕਾ ਆਉਣ ਦਾ ਸਾਰਾ ਮਜ਼ਾ ਹੀ ਕਿਰਕਰਾ ਹੋ ਗਿਆ। ਉਸ ਅਮਰੀਕਨ ਆਦਮੀ ਨੂੰ ਵੀ ਇਹ ਟਿੱਪਣੀ ਚੰਗੀ ਨਾ ਲੱਗੀ ਅਤੇ ਉਹਨੇ ਉਸ ਔਰਤ ਦੀ ਬੇਵਕੂਫੀ ਵੀ ਦੀ ਮਾਫ਼ੀ ਮੈਥੋਂ ਮੰਗੀ। ਮੈਂ ਉਹਨੂੰ ਕਿਹਾ, ਕੋਈ ਗੱਲ ਨਹੀਂ, ਇਹ ਠੀਕ ਹੀ ਕਹਿੰਦੇ ਨੇ, ਦੁਨੀਆ ਦੇ ਹਰ ਦੇਸ਼ 'ਚ ਮੰਗਤੇ ਨੇ, ਕਿਤੇ ਥੋੜ੍ਹੇ ਕਿਤੇ ਵੱਧ। ਇੱਥੇ ਅਮਰੀਕਾ ਵਿੱਚ, ਜੋ ਦੁਨੀਆ ਦਾ ਸਭ ਤੋਂ ਅਮੀਰ ਦੇਸ਼ ਹੈ, ਇੱਥੇ ਵਾਸ਼ਿੰਗਟਨ ਵਿੱਚ ਜੇ ਗੋਰੇ ਅਮਰੀਕਨ ਕਾਸਾ ਲੈ ਕੇ, ਭੁੱਖਾ ਹਾਂ ਮਕਾਨ ਨਹੀਂ ਦੀ ਦੁਹਾਈ ਦੇ ਕੇ, ਵਾਸਤਾ ਪਾ ਕੇ ਪੈਸੇ ਮੰਗਦੇ ਨੇ, ਤਾਂ ਕਿੱਥੇ ਮੰਗਤੇ ਨਾ ਹੋਣਗੇ। ਤੁਸੀਂ ਵਿਅਕਤੀਆਂ ਦੀ ਗੱਲ ਕਰਦੇ ਹੋ, ਇੱਥੇ ਗਰੀਬ ਅਮੀਰ ਦੇਸ਼ਾਂ ਤੋਂ ਮੰਗਦੇ ਨੇ ਅਤੇ ਅਮੀਰ ਖੈਰਾਤਾਂ ਦੇ ਕੇ ਧੌਂਸਾਂ ਜਮਾਉਂਦੇ ਨੇ। ਇਹ ਤਾਂ ਦੁਨੀਆ ਹੈ ਅਤੇ ਇਸ ਵਿੱਚ ਇਨਸਾਨਾਂ ਨੇ ਆਪਣੇ ਲਾਲਚ ਪਾਲੇ ਹੋਏ ਨੇ। ਮੈਂ ਹਾਲੇ ਆਪਣੇ ਭਾਸ਼ਣ ਦੀ ਸ਼ੁਰੂਆਤ ਹੀ ਕੀਤੀ ਸੀ ਕਿ ਉਸ ਆਦਮੀ ਨੇ ਫਿਰ ਮੈਥੋਂ ਮਾਫ਼ੀ ਮੰਗੀ। ਜਦ ਨੂੰ ਸਾਡੀ ਵਾਰੀ ਆ ਗਈ ਤਾਂ ਅਸੀਂ ਲਿਫਟ ਵਿੱਚ ਚੜ੍ਹ ਗਏ। ਮੇਰਾ ਅਮਰੀਕਾ ਆਉਣ ਦਾ ਚਾਅ ਕਾਫ਼ੀ ਮੱਧਮ ਪੈ ਚੁੱਕਾ ਸੀ। ਮੈਂ ਸੋਚਦਾ ਸਾਂ ਕਿ ਮੈਂ ਵੀ ਤਾਂ ਮੰਗਤਾ ਹੀ ਸਾਂ। ਅਮਰੀਕਾ ਨੇ ਹਿੰਦੁਸਤਾਨ ਨੂੰ ਖੈਰਾਤ ਹੀ ਤਾਂ ਦਿੱਤੀ ਸੀ ਕਿ ਜੋ ਅੱਗੋਂ ਕੁਝ ਹਿੱਸਾ ਮੇਰੇ ਪੱਲੇ ਪਾਈ ਗਈ ਸੀ। ਉਸ ਦਿਨ ਤੋਂ USAID ਦਾ ਜੋ ਬਟਨ ਮੇਰੇ ਕੋਟ ਉੱਤੇ ਲੱਗਾ ਸੀ ਉਹ ਮੈਂ ਲਾ ਦਿੱਤਾ, ਤਾਂ ਜੋ ਹਰ ਅਮਰੀਕਨ ਨੂੰ ਮੇਰੇ ਮੰਗਤਾ ਹੋਣ ਦਾ ਸਬੂਤ ਨਜ਼ਰ ਨਾ ਆਏ। ਇਹ ਅਹਿਸਾਸ ਕਾਫ਼ੀ ਦਿਨ ਮੇਰੇ ਅੰਦਰ ਰਿਹਾ। ਆਹਿਸਤਾ ਆਹਿਸਤਾ ਇਹ ਮੱਠਾ ਪੈਂਦਾ ਗਿਆ ਅਤੇ ਅਮਰੀਕਨ ਪ੍ਰੋਫੈਸਰਾਂ, ਕਿਸਾਨਾਂ ਅਤੇ ਹੋਰਨਾਂ ਨਾਲ ਮੇਰਾ ਜੋ ਵਾਹ ਪਿਆ, ਉਹਨਾਂ ਦਾ ਤਪਾਕ ਵਾਲਾ ਵਤੀਰਾ ਭਾਰੂ ਹੁੰਦਾ ਗਿਆ। ਕਿਸੇ ਇੱਕ ਵਿਅਕਤੀ ਦੀ ਨਾਸਮਝੀ ਨਾਲ ਕੀਤੀ ਮਾਮੂਲੀ ਟਿੱਪਣੀ ਦਾ ਕਿੰਨਾ ਡੂੰਘਾ ਅਸਰ ਹੋ ਸਕਦਾ ਹੈ ਅਤੇ ਸਾਰਾ ਮਾਹੌਲ ਹੀ ਕਿਵੇਂ ਬਦਲ ਸਕਦਾ, ਇਹ ਸ਼ਾਇਦ ਟਿੱਪਣੀ ਕਰਨ ਵਾਲੇ ਨੂੰ ਪਤਾ ਹੀ ਨਹੀਂ ਹੁੰਦਾ। ਇਹੋ ਜਿਹੀ ਇੱਕ ਗਲਤੀ ਮੈਥੋਂ ਵੀ ਬਾਅਦ ਵਿੱਚ ਹੋਈ। ਮੈਂ 1974 'ਚ ਜਦ FAO ਦੀ ਇੱਕ ਆਸਾਮੀ 'ਤੇ ਨਿਯੁਕਤ ਹੋ ਕੇ ਰੋਮ ਇਟਲੀ ਗਿਆ, ਉੱਥੇ ਹੋਟਲ ਵਿੱਚ ਠਹਿਰਿਆ ਸਾਂ। ਸ਼ਾਮ ਦੇ ਖਾਣੇ 'ਤੇ ਅਸੀਂ ਇੱਕੋ ਮੇਜ਼ 'ਤੇ 4-5 ਵੱਖ ਵੱਖ ਦੇਸ਼ਾਂ ਤੋਂ ਆਏ ਵਿਅਕਤੀ ਬੈਠੇ ਸੀ। ਆਪੋ ਆਪਣੀ ਜਾਣਕਾਰੀ ਕਰਾਉਂਦੇ ਹਾਂ ਸੀ, ਆਪਣੇ ਦੇਸ਼ ਦਾ ਨਾਮ ਵੀ ਦੱਸੀ ਜਾਂਦੇ ਸੀ। ਇੱਕ ਆਦਮੀ ਨੇ ਆਪਣਾ ਨਾਮ ਦੱਸਦਿਆਂ ਆਪਣੇ ਦੇਸ਼ ਦਾ ਨਾਂ ਲਿਆ ਤਾਂ ਦੂਜੇ ਨੇ ਪੁੱਛਿਆ, ਕਿੱਥੇ ਕਰਕੇ ਹੈ ਦੇਸ਼? ਇਸ ਨਾਲ ਉਸ ਆਦਮੀ ਨੂੰ ਕੁਝ ਨਮੋਸ਼ੀ ਜੀ ਹੋਈ ਕਿ ਇੰਨਾ ਵੀ ਨਹੀਂ ਜਾਣਦੇ ਕਿ ਉਹਦਾ ਦੇਸ਼ ਕਿੱਥੇ ਕਰਕੇ ਹੈ। ਮੇਰੇ ਮੂੰਹੋਂ ਸੁਭਾਵਕ ਹੀ ਨਿਕਲ ਗਿਆ ਕਿ ਇਹ ਇੱਕ ਨਿੱਕਾ ਜਿਹਾ ਦੇਸ਼ ਫਲਾਂ ਥਾਂ ਹੈ। ਉਸ ਆਦਮੀ ਨੂੰ ਕਾਫ਼ੀ ਬੁਰਾ ਲੱਗਾ ਕਿ ਮੈਂ ਉਹਦੇ ਦੇਸ਼ ਨੂੰ ਨਿੱਕਾ ਜਿਹਾ ਕਹਿ ਦਿੱਤਾ। ਉਹ ਕਹਿਣ ਲੱਗਾ, ਹਾਂ ਮੇਰਾ ਦੇਸ਼ ਨਿੱਕਾ ਜਿੰਨਾ, ਪਰ ਕਈ ਵੱਡਿਆਂ ਦੇਸ਼ਾਂ ਵਾਂਗ ਆਪਣੀ ਪੱਤ ਨਹੀਂ ਲੁਆਈ ਫਿਰਦਾ। ਮੈਂ ਮਹਿਸੂਸ ਕੀਤਾ ਕਿ ਮੈਂ ਗਲਤੀ ਕੀਤੀ ਹੈ। ਮੈਂ ਕਿਹਾ, ਮੇਰਾ ਮਤਲਬ ਸਿਰਫ ਰਕਬੇ ਤੋਂ ਸੀ। ਮੈਨੂੰ ਪਤਾ ਕਿ ਤੁਹਾਡਾ ਦੇਸ਼ ਕਾਫ਼ੀ ਅਮੀਰ ਹੈ, ਗਰੀਬ ਮੁਲਕਾਂ ਨੂੰ ਸਹਾਇਤਾ ਵੀ ਦਿੰਦਾ ਹੈ, ਤੁਹਾਡੇ ਲੋਕ ਵੀ ਬੜੇ ਅੱਛੇ ਨੇ ਅਤੇ ਖੁੱਲ੍ਹੇ ਸੁਭਾਅ ਦੇ ਨੇ। ਮੈਂ ਵੇਖ ਆਇਆ ਹਾਂ, ਤੁਹਾਡਾ ਮੁਲਕ ਬਹੁਤ ਪਿਆਰਾ ਦੇਸ਼ ਹੈ। ਮਸਾਂ ਜਾ ਕੇ ਉਸ ਆਦਮੀ ਦੀ ਤਸੱਲੀ ਹੋਈ। ਮੈਂ ਸਮਝਦਾ ਅੰਤਰਰਾਸ਼ਟਰੀ ਪੱਧਰ ਤੋਂ ਅਤੇ ਮਾਮੂਲੀ ਗੱਲਾਂ ਵੀ ਬਹੁਤ ਅਰਥ ਭਰਪੂਰ ਸਾਬਤ ਹੋ ਨਿਕਲਦੀਆਂ ਹਨ। ਇਸ ਪੱਧਰ 'ਤੇ ਬਹੁਤ ਸੁਚੇਤ ਹੋਣ ਦੀ ਲੋੜ ਹੈ। ਕੋਈ ਗੱਲ ਕਰਨ ਤੋਂ ਪਹਿਲਾਂ ਬਹੁਤ ਸੋਚਣਾ ਚਾਹੀਦਾ। ਜੇ ਕਹਿੰਦੇ ਹੋ ਉਹ ਤਾਂ ਮਹੱਤਤਾ ਰੱਖਦਾ ਹੀ ਹੈ, ਇਸ ਤੋਂ ਵੱਧ ਮਹੱਤਤਾ ਇਹਦੀ ਹੈ ਕਿ ਤੁਸੀਂ ਕਿਸ ਤਰ੍ਹਾਂ ਕਹਿੰਦੇ ਹੋ। ਇੱਕ ਵਾਰ ਅਮਰੀਕਾ 'ਚ ਇੱਕ ਘਰ ਜਿੱਥੇ ਅਸੀਂ ਆਉਂਦੇ ਜਾਂਦੇ ਸਾਂ ਦੀ ਬੜੀ ਸੁਲਝੀ ਔਰਤ ਨੇ ਮੈਨੂੰ ਸਵਾਲ ਕੀਤਾ ਕਿ ਸਾਨੂੰ ਬਾਰ ਬਾਰ ਦੱਸਿਆ ਜਾਂਦਾ ਕਿ ਸਾਡਾ ਦੇਸ਼ ਬਹੁਤ ਮਹਾਨ ਹੈ, ਅਸੀਂ ਅਮਰੀਕਨ ਬਹੁਤ ਮਹਾਨ ਹਾਂ, ਇਹ ਕਿੱਥੋਂ ਤੱਕ ਸੱਚ ਹੈ ਤੁਹਾਡੇ ਖਿਆਲ 'ਚ? ਮੈਂ ਉੱਤਰ ਦਿੱਤਾ ਕਿ ਹਰ ਦੇਸ਼ ਦੇ ਲੋਕ ਆਪਣੇ ਦੇਸ਼ ਨੂੰ ਅਤੇ ਆਪਣੇ ਆਪ ਨੂੰ ਮਹਾਨ ਸਮਝਦੇ ਨੇ। ਉਹਨਾਂ ਨੂੰ ਹਰ ਵੇਲੇ ਇਹੋ ਦੱਸਿਆ ਜਾਂਦਾ ਹੈ ਕਿ ਦੇਸ਼ ਭਾਵੇਂ ਕੁਝ ਵੀ ਹੋਵੇ ਅਤੇ ਕਿੱਡਾ ਵੀ ਹੋਵੇ, ਉੱਥੋਂ ਦੇ ਵਾਸੀਆਂ ਲਈ ਹਮੇਸ਼ਾ ਮਹਾਨ ਹੁੰਦਾ, ਉਹ ਉਹਨਾਂ ਦਾ ਵਤਨ ਹੁੰਦਾ ਹੈ। ਮੈਂ ਉਹਨੂੰ ਇੱਕ ਕਹਾਣੀ ਸੁਣਾਈ ਕਿ ਇੱਕ ਵਾਰ ਇੱਕ ਰਾਜੇ ਨੇ ਇੱਕ ਤੋਤਾ ਫੜ ਕੇ ਪਿੰਜਰੇ 'ਚ ਪਾ ਲਿਆ। ਤੋਤਾ ਬੋਲਦਾ ਸੀ ਅਤੇ ਪਿੰਜਰੇ 'ਚੋਂ ਕੁਰਲਾਉਂਦਾ ਸੀ, ਹਾਏ ਵਤਨ ਹਾਏ ਵਤਨ। ਰਾਜੇ ਨੇ ਪਿੰਜਰਾ ਬਹੁਤ ਹੀ ਵੱਡਾ ਕਰ ਦਿੱਤਾ, ਜਿਸ 'ਚ ਤਕਰੀਬਨ ਸਾਰਾ ਹੀ ਬਾਗ ਸੀ। ਤੋਤਾ ਉੱਡਿਆ ਫਿਰਦਾ ਸੀ, ਹਰ ਕਿਸਮ ਦੇ ਫਲ ਮੇਵੇ ਸਨ, ਪਰ ਫਿਰ ਵੀ ਕੁਰਲਾਈ ਜਾਂਦਾ ਸੀ, ਹਾਏ ਵਤਨ। ਜਦ ਤੋਤਾ ਨਾ ਹੀ ਹਟਿਆ ਸਭ ਕੁਝ ਕਰਨ ਅਤੇ ਸਭ ਚੀਜ਼ਾਂ ਮੁਹੱਈਆ ਕਰਨ ਦੇ ਬਾਵਜੂਦ, ਤਾਂ ਰਾਜੇ ਨੇ ਹੁਕਮ ਦਿੱਤਾ ਕਿ ਇਸ ਤੋਤੇ ਨੂੰ ਛੱਡ ਦਿਓ, ਪਰ ਇਹਦਾ ਪਿੱਛਾ ਕਰੋ ਅਤੇ ਦੇਖੋ ਕਿ ਇਹਦਾ ਵਤਨ ਕਿੰਨਾ ਕੁ ਸੋਹਣਾ ਹੈ, ਜਿਸ ਵਾਸਤੇ ਇਹ ਇੰਨਾ ਤੜਫ ਰਿਹਾ। ਜਦ ਤੋਤਾ ਛੱਡਿਆ ਤਾਂ ਵੇਖਿਆ ਉਹ ਇੱਕ ਟੁੱਟੇ ਹੋਏ ਉੱਚੇ ਮੀਨਾਰ ਦੀ ਇੱਕ ਖੁੱਡ ਵਿੱਚ ਉਜਾੜ 'ਚ ਜਾ ਬੈਠਾ ਅਤੇ ਖੁਸ਼ੀ ਨਾਲ ਗੀਤ ਗਾਉਣ ਲੱਗ ਪਿਆ। ਸੋ ਆਪਣਾ ਵਤਨ ਬਹੁਤ ਬੜੀ ਚੀਜ਼ ਹੈ, ਇਹ ਹਰੇਕ ਲਈ
सही अर्थां च महान ही हुंदा जे तुहानूं दस्सिया जांदा कि अमरीका महान है ते अमरीकन महान हन तां ठीक ही है, इस च कोई गलत गल नहीं। वह बीबी बहुत खुश होई ते साडी सुहिरद मित्रता उस घराने नाल बन गई। मैं जब वाशिंगटन तो मुढ़ली जानकारी लै रहा सा उत्थे पाकिस्तान तो एक फौजियां दा ग्रुप भी आया होया सी जो जुदा ट्रेनिंग लै रहा सी। मैं इकला ही पगड़ी वाला सिख सी, पाकिस्तानी फौजियां नूं पंजाबी होण करके मैनूं पछाणन च कोई देर ना लगी। असी कुछ देर गल्लां करदे रहे तां एक उहनां विच्चों जरा मेरे नाल दूजियां नालों वध नेड़े हो गया। असी जद वक्फे वेले मिले तां मैं अपनी पुरानी याद दोहरांदिया पाकिस्तान छड्डन वेले अपने दोस्त जावेद दा जिक्र कीता, इस लई कि उहदी वर्दी ते जो पछाण पट्टी लगी सी उस उत्ते उहदा नां जावेद लिखिया सी। कहिंदे ने खूह नूं खूह नहीं मिलदा पर बंदे नूं बंदा किते ना किते मिल ही जांदा। उह जावेद उही निकलिया जिस मेरे जिस दोस्त ने मेरे आउण लग्या मैनूं साइकल दे पैसे दित्ते सी ते कहा सी तेरे काम आउणगे ते अखां भर के छेती नाल मूँह पवा के चला गया सी। सानू तां जिवें रब मिल गया। असी 2 दिन इकट्ठे ही कट्टे, दोहां जिगरी दोस्तां ने काफ़ी फिर तुर के वाशिंगटन वेख्या। वह 2 दिन हालां भी मेरी भुल सुनहरी याद दे दिन हन। मैं जद भी कभी बाद विच वाशिंगटन गया तां मैनूं जावेद याद आया। इंसान इंसानी पद्धर ते सिर्फ इंसान हुंदा है ते जदों इंसान हुंदा है तां सब मुल्क जात मजहब आदि उहदे सामने कोई महत्ता नहीं रखदे। इह इलाकाई मजहबी जां समाजिक पछाणा जरूरत तों वध उस व्यक्ति लई महत्ता रखदियां हन जिस दा कोई सुहिरद इंसान जिगरी दोस्त ना होवे। मेरे विचार विच जे सही मायनियां विच किसी का कोई दोस्त होवे तां इस तों वध ते चंगी सुगात होर कुछ भी नहीं हो सकदी। इस संघनी छां थले सब छावां जज़्ब हो जांदियां हन ते अपनी महत्ता गुआ बैठदियां हन। उस वक्त इंसान महसूस करता है कि रब दियां बख्शियां दातां धरती पानी हवा आदि विच वंडियां रब ने नहीं लालची इंसानां ने पाईआं हन। इस अदुत्ती दशा विच इंसान नूं वतन देश आदि दे नज़रिए बहुत सौड़े ते संकीर्णता वाले लगते हैं। इस इंसानी अहसास अंदर कई बार आदमी दुनियावी तौर पर गलती भी कर जाता है। साढ़े हिंदुस्तानी खास करके पंजाबी बहुत बार जब पाकिस्तानी पंजाबियों नाल मिलते हैं तो आपसी प्यार के जज्बे हेठ ही आम कह देंगे कि आपां इक्को आ, इह मुल्क की वंड तां एवें हो गई। भावें उह ठीक कहिंदे हन पर इस सच्चाई विच पाकिस्तानियों नूं कुछ होर दिसदा है। वह महसूस करते हैं कि भारतीयों ने हाले तक उन्होंने एक वक्री कौम ते वक्री देश वजों कबूल नहीं किया। ये उन्होंने तौखला है। इस तरह कहने नाल कई पाकिस्तानी बुरा मन जाते हैं। ये एक काफ़ी हसास मामला है, इस बारे सावधानी नाल गल करनी बनती है। कहन वाले का मतलब भावें कुछ भी ना हो, सुनन वाला कई कुछ गलत समझ सकता है। मैं समझदा भारतीय पंजाबियों का पाकिस्तानी पंजाबियों नाल बहुत नेड़ता का मानसिक रिश्ता है। इनू सांझी जुबान ते समाजिक कदरां कीमतां पक्कियां करदियां हन। इस नेड़ता विच देश ते कौम दा वक्खरापन भी है जो मन के चलना चाहिए। कुछ दिनों तो बाद मैं कोलंबस शहर आ गया जो ओहाइयो स्टेट विच है ते जिथे ओहाइयो स्टेट यूनिवर्सिटी है जिहदा साडी पंजाब एग्रीकल्चरल यूनिवर्सिटी नाल अकादमिक संबंध है। इस यूनिवर्सिटी विच उस वेले 47,000 विद्यार्थी पढ़ते सन। ये अमरीका दियां 10 वड्डियां यूनिवर्सिटियां चों इक है। इत्थे एक शाम मैं यूनिवर्सिटी वल्लों रस्मी भोज लिया ते एक सैमीनार दिता। भोज वेले डॉक्टर के किरपाल सिंह जो उस वक्त साडी यूनिवर्सिटी दे डीन सन भी अपनी धर्म पत्नी नाल हाज़र सन। वह मेरे नाल तां नहीं आए सन पर इस तों बाद कुछ थावां ते असी इकट्ठे ही गए। मैनूं इस भोज तों ते अपने अनुभव दसण बारे कहा गया ते पुछया गया कि तुहानूं की चीज़ अजीब जां वक्री लगी है। मैं अपने छोटे जे भाषण च कहा कि यह मैं पहली बार अपने देश तों बाहर पैर पुटिया जिस नाल मेरी हालत यह है जिवें एक छप्पड़ दे डड्डू नूं समुंदर च तारियां लाउण लई मौका मिलिया होवे। जिथे कुछ भी हो सकता है, मैं चंगे जां बुरे की गल नहीं करता, एक वक्रे प्रभाव की गल करदा जो मेरे उत्ते पिया है। इस तरह मैं अपनियां कुछ फिलोसफियां छांट मारियां जो मेरे विचार विच काफ़ी दिलचस्पी नाल सुनिया गई। सरदारनी किरपाल सिंह दी इक्को एक व्यक्ति सन जिन्हों मेरा भाषण पसंद नहीं सी आया। कहन लगे तू हाले अनजाण है, तैनू डॉक्टर साहब वांगू इन्हां दीआं सिफतां करनियां चाहीदियां सी, तू एवें अपनियां ही घुट गया। मैं बाद विच कुछ ध्यान नाल सोचिया पर फिर भी मैनू अपने कहे च माड़ी गल नज़र ना आई ते यकीन नाल निश्चा
ਲਿਆ ਕਿ ਜੇ ਮੈਨੂੰ ਫਿਰ ਇਹੋ ਜਿਹਾ ਮੌਕਾ ਮਿਲੇ ਤਾਂ ਇਸੇ ਰੌਮ ਵਿੱਚ ਹੀ ਮੈਂ ਦੁਬਾਰਾ ਗੱਲ ਕਰਾਂਗਾ। ਮੇਰੇ ਵਿਚਾਰ ਵਿੱਚ ਸੁਹਿਰਦਤਾ ਨਾਲ ਅਸਲੀ ਅਹਿਸਾਸ ਪੇਸ਼ ਕਰਨਾ ਇੱਕ ਕਾਮਯਾਬ ਪੇਸ਼ਕਾਰੀ ਹੈ। ਇਸ ਦੌਰੇ ਦੌਰਾਨ ਮੈਂ ਅਮਰੀਕਾ ਦੀਆਂ 16 ਯੂਨੀਵਰਸਿਟੀਆਂ ਵਿੱਚ ਸੈਮੀਨਾਰ ਦਿੱਤੇ। ਅਕਾਦਮਿਕ ਤੌਰ 'ਤੇ ਮੇਰਾ ਇਹ ਸਫ਼ਰ ਬਹੁਤ ਕਾਮਯਾਬ ਰਿਹਾ। ਇਹਨਾਂ ਸੈਮੀਨਾਰਾਂ ਨੇ ਮੈਨੂੰ ਕਾਫ਼ੀ ਸਵੈ ਵਿਸ਼ਵਾਸ ਪ੍ਰਦਾਨ ਕੀਤਾ ਅਤੇ ਸਿਰਕੱਢ ਵਿਸ਼ੇਸ਼ਗਾਂ ਵਿੱਚ ਵਿਚਰਨ ਦਾ ਢੰਗ ਸਿਖਾਇਆ। ਭਾਵੇਂ ਤੁਸੀਂ ਆਪਣੇ ਵਿਸ਼ੇ 'ਚ ਕਿੰਨੇ ਵੀ ਪਰਿਪੱਕ ਹੋਵੋ, ਪਰ ਸੈਮੀਨਾਰ ਦੀ ਪੇਸ਼ਕਾਰੀ ਲਈ ਨਵੀਂ ਤਿਆਰੀ ਕਰਨੀ ਜ਼ਰੂਰੀ ਹੈ। ਇਹਨਾਂ ਗੋਸ਼ਟੀਆਂ ਵਿੱਚ ਕੱਚੀਆਂ ਪੱਕੀਆਂ ਗੱਲਾਂ ਕਰਨ ਵਾਲਾ ਮੂੰਹ ਦੀ ਖਾਂਦਾ, ਜਿੱਥੇ ਜੋ ਕੁਝ ਕਹਿ ਰਹੇ ਹੋ ਉਹਦੀ ਪੂਰੀ ਜਾਣਕਾਰੀ ਹੋਣੀ ਚਾਹੀਦੀ ਹੈ ਅਤੇ ਵਿਸ਼ਵਾਸ ਹੋਣਾ ਚਾਹੀਦਾ। ਉੱਥੇ ਵਿਸ਼ੇ ਦੀ ਪੇਸ਼ਕਾਰੀ ਨਰਮ ਲਫ਼ਜ਼ਾਂ ਵਿੱਚ ਸਤਿਕਾਰ ਨਾਲ ਕਰਨੀ ਪੈਂਦੀ ਹੈ ਅਤੇ ਦੂਜੇ ਦੀ ਟਿੱਪਣੀ ਨੂੰ ਖਿੜੇ ਮੱਥੇ ਲੈ ਠਰਮੇ ਨਾਲ ਜਵਾਬ ਦੇਣਾ ਪੈਂਦਾ। ਆਪਣੇ ਆਪ ਨੂੰ ਜ਼ਰੂਰਤ ਤੋਂ ਵੱਧ ਪਰਿਪੱਕ ਅਤੇ ਸਖ਼ਤ ਜ਼ੁਬਾਨ ਪੇਸ਼ਕਾਰ ਵੀ ਨਹੀਂ ਦਰਸਾਉਣਾ ਚਾਹੀਦਾ। ਜਿੱਥੇ ਬੇਬਾਕ ਅਤੇ ਸਪਸ਼ਟ ਦਲੀਲ ਦੀ ਪ੍ਰਸ਼ੰਸਾ ਹੁੰਦੀ ਹੈ, ਉੱਥੇ ਕੁਰਕ ਅਤੇ ਉੱਚਾ ਬੋਲ ਗਲਤ ਪ੍ਰਭਾਵ ਛੱਡਦਾ। ਇਹਨਾਂ ਸੈਮੀਨਾਰਾਂ ਦਾ ਨਤੀਜਾ ਸੀ ਕਿ ਜਦ ਮੈਂ ਇਹ ਚੱਕਰ ਕੱਢ ਵਾਪਸ ਕੋਲੰਬਸ ਓਹਾਇਓ ਸਟੇਟ ਯੂਨੀਵਰਸਿਟੀ 'ਚ ਪੁੱਜਾ ਅਤੇ ਡਿਪਾਰਟਮੈਂਟ ਵਿੱਚ ਪ੍ਰੋਫੈਸਰਾਂ ਨਾਲ ਨਿੱਜੀ ਮੁਲਾਕਾਤ ਕੀਤੀ, ਤਾਂ ਉਹਨਾਂ ਮੈਨੂੰ 2 ਸਾਲ ਲਈ ਵਿਜ਼ਿਟਿੰਗ ਪ੍ਰੋਫੈਸਰ ਦੇ ਤੌਰ 'ਤੇ ਇਸ ਯੂਨੀਵਰਸਿਟੀ ਵਿੱਚ ਆਉਣ ਵਾਸਤੇ ਬੇਨਤੀ ਕੀਤੀ। ਮੈਨੂੰ ਡਿਪਾਰਟਮੈਂਟ ਵਿੱਚ 3 ਨੰਬਰ 'ਤੇ ਸਭ ਨਾਲੋਂ ਵੱਧ ਤਨਖਾਹ ਦਿੱਤੀ। ਮੈਂ ਇਹ ਪੇਸ਼ਕਸ਼ ਧੰਨਵਾਦ ਸਹਿਤ ਕਬੂਲ ਕੀਤੀ, ਪਰ ਯੂਨੀਵਰਸਿਟੀ ਨੂੰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨਾਲ ਇਸ ਸੰਬੰਧ ਵਿੱਚ ਸੰਪਰਕ ਪੈਦਾ ਕਰਨ ਲਈ ਬੇਨਤੀ ਕੀਤੀ। ਇਹਨਾਂ ਦੋਹਾਂ ਯੂਨੀਵਰਸਿਟੀਆਂ ਦੇ 1 ਦਹਾਕੇ ਤੋਂ ਵੀ ਵੱਧ ਦੇ ਮਿਲਵਰਤਨ ਵਿੱਚ ਮੈਂ ਪਹਿਲਾ ਪ੍ਰੋਫੈਸਰ ਸੀ ਅਤੇ ਆਖਰੀ ਵੀ ਜਿਹਨੂੰ ਵਿਜ਼ਿਟਿੰਗ ਪ੍ਰੋਫੈਸਰ ਵਜੋਂ ਇਸ ਯੂਨੀਵਰਸਿਟੀ ਨੇ ਨਿਯੁਕਤੀ ਦਿੱਤੀ। ਇਹਨਾਂ ਯੂਨੀਵਰਸਿਟੀਆਂ ਦੇ ਸਿਸਟਮ ਬੜੇ ਚੰਗੇ ਅਤੇ ਮਿਲਵਰਤਨ ਵਾਲੇ ਨੇ। ਮੇਰੇ ਹਰ ਸੈਮੀਨਾਰ 'ਤੇ ਯੂਨੀਵਰਸਿਟੀ 'ਚ ਮੇਰੀ ਕਾਰਕਰਦਗੀ ਦੀ ਰਿਪੋਰਟ, ਜਿੱਥੇ ਵੀ ਮੈਂ ਜਾਂਦਾ ਸਾਂ ਉੱਥੇ ਤੁਰੰਤ ਮੇਰਾ ਪ੍ਰੋਗਰਾਮ ਖਤਮ ਹੋਣ 'ਤੇ ਓਹਾਇਓ ਸਟੇਟਸ ਯੂਨੀਵਰਸਿਟੀ ਨੂੰ ਚਲੀ ਜਾਂਦੀ ਸੀ। ਜਦ ਮੈਂ ਵਾਪਸ ਕੋਲੰਬਸ ਪਹੁੰਚਿਆ ਤਾਂ ਮੇਰੇ ਬਾਰੇ ਰਿਪੋਰਟ ਉੱਥੇ ਉਹਨਾਂ ਪਾਸ ਸੀ। ਇਸ ਕੁੱਲ ਕਾਰਕਰਦਗੀ ਦੇ ਆਧਾਰ 'ਤੇ ਹੀ ਮੈਨੂੰ ਵਿਜ਼ਿਟਿੰਗ ਪ੍ਰੋਫੈਸਰ ਦੀ ਅਸਾਮੀ ਦੀ ਪੇਸ਼ਕਸ਼ ਹੋਈ ਸੀ। ਅਮਰੀਕਾ ਵਿੱਚ ਮੈਂ ਕਿਸਾਨਾਂ ਦੀ ਰਹਿਣੀ ਸਹਿਣੀ ਅਤੇ ਜ਼ਿੰਦਗੀ ਨੇੜਿਓਂ ਹੋ ਕੇ ਵੇਖਣਾ ਚਾਹੁੰਦਾ ਸਾਂ। ਮੈਂ ਜਿੱਥੇ ਵੀ ਗਿਆ ਉੱਥੇ ਹੀ ਮੇਰੀ ਬੇਨਤੀ 'ਤੇ 1-2 ਫਾਰਮਾਂ 'ਤੇ ਮੈਨੂੰ ਲਿਜਾਇਆ ਗਿਆ। ਵਾਪਸ ਆ ਕੇ ਮੇਰੀ ਬੇਨਤੀ 'ਤੇ ਮੈਨੂੰ ਇੱਕ ਕਿਸਾਨ ਫੈਮਿਲੀ ਨਾਲ 3 ਦਿਨ ਛੱਡ ਦਿੱਤਾ, ਜਿੱਥੇ ਮੈਂ ਘਰ ਦੇ ਮੈਂਬਰ ਵਾਂਗ ਹੀ ਉਹਨਾਂ ਨਾਲ ਸਾਰਾ ਦਿਨ ਕੰਮ ਕਰਾਇਆ ਅਤੇ ਬਹੁਤ ਨੇੜਤਾ ਨਾਲ ਉਹਨਾਂ ਪਾਸ ਰਿਹਾ। ਮੈਂ ਮਹਿਸੂਸ ਕਰਦਾ ਕਿ ਇਨਸਾਨ ਤਾਂ ਮੂਲ ਰੂਪ ਵਿੱਚ ਉਹੀ ਇਨਸਾਨ ਹੀ ਹੈ। ਹਾਲਾਤ ਜਾਂ ਵੱਖ ਵੱਖ ਸਥਿਤੀਆਂ ਅਤੇ ਥਾਵਾਂ ਦਾ ਰੰਗ ਜ਼ਰੂਰ ਚੜ੍ਹ ਜਾਂਦਾ। ਕਿਸਾਨ ਤਾਂ ਫਿਤਰੀ ਤੌਰ 'ਤੇ ਇੱਕੋ ਜਿਹੇ ਹੀ ਹਨ। ਜਦ ਮੈਂ ਇਹਨਾਂ ਕੋਲੋਂ 4th ਦਿਨ ਵਿਦਾ ਹੋਇਆ ਤਾਂ ਇਹਨਾਂ ਸਾਰਿਆਂ ਦੀਆਂ ਅੱਖਾਂ ਭਰੀਆਂ ਹੋਈਆਂ ਸਨ, ਜਿਵੇਂ ਕੋਈ ਆਪਣਾ ਹੀ ਵਿਛੜ ਕੇ ਚਲਿਆ ਜਾਵੇ। ਮੇਰਾ ਵੀ ਮਨ ਇਸ ਤਰ੍ਹਾਂ ਡੋਲ ਗਿਆ। ਤੁਰਨ ਲੱਗੇ ਨੂੰ ਇਹਨਾਂ ਸਿੱਧੇ ਸਾਧ ਰਹੇ ਅਮਰੀਕਨ ਜੱਟਾਂ ਨੇ ਮੈਨੂੰ ਬਹੁਤ ਪਿਆਰ ਨਾਲ $21 ਦਿੱਤੇ। ਮੈਂ 1/2 ਘੰਟਾ ਝਗੜਾ ਕਰਕੇ ਪੈਸੇ ਵਾਪਸ ਮੁੜੇ ਅਤੇ ਸਿਰਫ ਪਿਆਰ ਨਿਸ਼ਾਨੀ ਵਜੋਂ $1 ਰੱਖ ਲਿਆ। ਜਦ ਮੈਂ ਮੁੜ 1970 'ਚ 2 ਸਾਲਾਂ ਪਿੱਛੋਂ ਅਮਰੀਕਾ ਵਾਪਸ ਗਿਆ ਤਾਂ ਇਹ ਡਾਲਰ ਮੇਰੇ ਪਾਸ ਸੀ। ਇਸ ਨੋਟ ਨੂੰ ਖਰਚਣ ਨੂੰ ਮੇਰਾ ਹੌਸਲਾ ਨਹੀਂ ਸੀ ਪੈਂਦਾ। 2 ਸਾਲਾਂ ਬਾਅਦ ਮੈਂ ਕੋਲੰਬਸ ਵਿੱਚ ਇਸ ਫੈਮਿਲੀ ਨੂੰ ਆਪਣੇ ਘਰ ਖਾਣੇ 'ਤੇ ਸੱਦਿਆ। ਇਹ ਬਹੁਤ ਪਿਆਰ ਨਾਲ ਆਏ। ਉਹ ਬਹੁਤ ਹੈਰਾਨ ਹੋਏ ਕਿ ਉਹਨਾਂ ਦਾ ਦਿੱਤਾ ਡਾਲਰ ਮੈਂ ਹਾਲਾਂ ਵੀ ਆਪਣੇ ਬਟੂਏ 'ਚ ਇੱਕ ਬਹੁਤ ਹੀ ਕੀਮਤੀ ਵਸਤੂ ਵਾਂਗ ਚੁੱਕੇ ਫਿਰਦਾ ਸੀ। ਕਿਸਾਨ ਵੈਸੇ ਸਾਰੇ ਥਾਈਂ ਐਸੇ ਹੀ ਹੁੰਦੇ ਨੇ। ਬਾਅਦ ਵਿੱਚ 1979 'ਚ ਮੈਂ ਇਕਨੋਮਿਕ ਕਮਿਸ਼ਨ ਫਾਰ ਵੈਸਟ ਏਸ਼ੀਆ ਅਤੇ FAO ਦੇ ਸਾਂਝੇ ਡਿਵੀਜ਼ਨ ਵਿੱਚ ਬੇਰੂਤ ਲੈਬਨੋਨ ਵਿੱਚ ਵਿਸ਼ੇਸ਼ਗ ਸਾਂ। ਇੱਕ ਦਿਨ ਮੈਂ ਅਤੇ ਇੱਕ ਮੇਰਾ ਦੋਸਤ ਡਾਕਟਰ ਕਰਮਵੀਰ ਸਿੰਘ ਹਾਲਾਤ ਗੜਬੜ ਹੋਣ ਦੇ ਬਾਵਜੂਦ ਪਿੰਡਾਂ ਵੱਲ ਨਿਕਲ ਗਏ। ਇੱਕ ਪਿੰਡ ਵਿੱਚ ਸੜਕ ਦੇ ਨੇੜੇ ਇੱਕ ਕਿਸਾਨ ਗੋਭੀ ਦੀ ਸਬਜ਼ੀ ਕੱਟ ਕੇ ਫੁੱਲਾਂ ਨਾਲ ਟੋਕਰੀਆਂ ਭਰ ਰਿਹਾ ਸੀ। ਅਸੀਂ ਤਾਜ਼ੀ ਗੋਭੀ ਦੇਖ ਕਾਰ ਖੜ੍ਹੀ ਕਰ ਉਸ ਪਾਸ ਪਹੁੰਚ ਗਏ। ਦੁਆ ਸਲਾਮ ਤੋਂ ਬਾਅਦ ਅਸੀਂ ਗੋਭੀ ਖਰੀਦਣ ਦੀ ਗੱਲ ਕੀਤੀ ਤਾਂ ਉਹਨੇ ਇੱਕ ਫੁੱਲ ਦੇ 5 ਪੌਂਡ ਮੰਗੇ, ₹15 ਬਰਾਬਰ। ਸ਼ਹਿਰ ਵਿੱਚ ਇਹ ਫੁੱਲ ਕੋਈ 2 ਪੌਂਡ ਦਾ ਸੀ। ਅਸੀਂ ਮੁੜਨ ਲੱਗੇ ਤਾਂ ਮੈਂ ਕਿਹਾ ਕਿ ਜੱਟਾਂ ਵਾਲੀ ਗੱਲ ਨਹੀਂ ਕੀਤੀ ਤੁਸੀਂ, ਅਸੀਂ ਵੀ ਜੱਟਾਂ ਕਿਸਾਨਾਂ ਦੇ ਪੁੱਤਰ ਹਾਂ, ਪਰ ਇੰਝ ਤਾਂ ਅਸੀਂ ਕਿਸੇ ਆਏ ਨਾਲ ਵਰਤਾਰਾ ਨਹੀਂ ਕਰਦੇ। ਉਹ ਕਹਿੰਦਾ ਤੁਸੀਂ ਕਿਸਾਨਾਂ ਦੇ ਬੱਚੇ ਹੋ, ਜ਼ਰਾ ਠਹਿਰੋ। ਉਸ ਟੋਕਰਾ ਭਰਿਆ ਗੋਭੀ ਦਾ ਸਾਡੀ ਕਾਰ ਦੀ ਡਿੱਕੀ ਵਿੱਚ ਸੁੱਟ ਕੇ ਅਤੇ ਪਾਲਕ ਅਤੇ ਟਮਾਟਰਾਂ ਨਾਲ ਭਰ ਦਿੱਤੀ। ਅਸੀਂ ਪੈਸੇ ਪੁੱਛੇ ਤਾਂ ਨਾਰਾਜ਼ ਹੋ ਗਿਆ, ਕਹਿਣ ਲੱਗਾ ਕਿਸਾਨ ਕਿਸਾਨਾਂ ਤੋਂ ਚੀਜ਼ਾਂ ਮੁੱਲ ਨਹੀਂ ਲੈਂਦੇ। ਇਹੋ ਜਿਹਾ ਤਜਰਬਾ ਮੈਨੂੰ ਚੀਨ ਵਿੱਚ ਵੀ ਹੋਇਆ।
मैं एक फार्म ते मूलियां ते टमाटरां दीआं किस्मां बड़ियां पसंद कीतियां ते कहा कि जे हो सके तां मैं अपने लई इन्हां दे बीज लै के जाणा चाहुंदा। उत्थे दी विशेषक बीबी ने कहा कि इह मुमकिन नहीं। मैं थोड़ा निराश हो जिहा हो गया। जद असीं सब कुछ वेख विखा के मुड़ अपनियां कारां 'च बैठण लगे तां उस बीबी ने मलकड़े जिहे मेरे कोल आ के अख बचा के मेरी जेब विच दो पुड़ियां बीजां दीआं पा दित्तियां। मगरों पता लगा कि इत्थे कोई बीज आदि किसी नूं देना जां इत्थों लै जाणा मना सी। इह बीज वापस आ के मैं अपनी यूनिवर्सिटी विच सब्जियां दी खोज वालियां नूं दित्ते। पता नहीं उन्हां बीजां दा इन्हां विज्ञानियां ने की कीता। इहो जिहे तजर्बे मैनूं कईआं मुल्कां 'च होए। हर वार मैनूं किसान दी सादगी, खुलदिली ते भोलेपन दा अहसास होया। जे गलत सोचदा भी है तां उहदे चेहरे ते साफ उपकरिया जांदा है। झूठ नूं उह लुकाई नहीं सकदा। जद झूठ बोलदा है जां गलत सोचदा है तां उह इन्ना स्पष्ट हुंदा है कि उहदे इस भोलेपन ते दिल खुश हो जांदा है अते हासा आउंदा है कि कुदरत विच विचरण वाला इंसान कुदरत दे किन्ना नेड़े है। आदमी जद नवीं स्थिति च पैंदा तां उहदे दिल च बड़ी तीबरता हुंदी है। जद मैं अमरीका च बाहर फार्मां नूं वेखण लई पहली वार निकलिया तां कार विचों जद खेतां च उतरे तां मैं धरती नूं हथ विच चुक के वेख्या। देखना चाहुंदा सां कि अमरीका दी धरती दी मिट्टी किहो जिही है। इस तरह जद मैं पहली बार 1948 च पहाड़ वेखे सन तां पठानकोट तों अगे साडी बस रुकी सी तां मैं पहाड़ नूं हथ ला के वेख्या सी कि कादा बणिया होया है। हालांकि किताबी तौर ते पहाड़ां दी जानकारी मैनूं काफ़ी पहलों ही सी। इस किस्म दी इक घटना दसदा हाँ। मैं ते डॉक्टर के करपाल सिंह एक दिन इकट्ठे इलीनॉई यूनिवर्सिटी के दौरे समय बाहर फार्मां ते गए। मैं वेख्या कि वह मक्की दे खेत च पक्कियां हुईयां कट्टण वास्ते तैयार छलियां हथ ला ला के वेख रहे ने। जद असीं वापस कार च बैठे तां मैनूं कहण लगे जौल वेख इह लोक किन्ने मेहनती ने। पक्कियां छलियां दे मूँह हेठां वल कर दिंदे ने तां जो कां आदि ना खा सकण। मैं हक्का बक्का रह गया कि इन्ना सियाणा आदमी इंज वी सोच सकदा। मैं कहा कि डॉक्टर साहब जे इन्हां लोकां कोल इन्ना वक्त होवे ते इन्ने कामे होण तां छलियां हथ नाल ही तोड़ लैण। इन्हां नूं इन्नी ज़्यादा मशीनरी रखण की की लोड़ है। पक्की छली दा मूँह हेठां करन नालों छली नूं तोड़ लैणा ही बेहतर होएगा। डॉक्टर साहब जिवें सुत्ते जागे हुण हैरान हो के बोले कि मैं इह किवें सोच लिया। मैनूं अपने आप उत्ते बड़ी हैरानी है। दरअसल मक्की दी इह किस्म ही ऐसी सी जो पक जाण ते हेठां वल नूं ढलक जांदी सी। बड़े बड़े मन्ने परमन्ने विद्वान भी कई बार इहो जी गल कर जांदे ने कि तुहाडे मूँह अड्डे रहि जांदे ने। एक वार उदों मैं BSc दे आखिरी साल कॉलेज 'च पढ़दा सी। साडा एक बहुत ही उग्गा प्रोफेसर डॉक्टर भंडारी एंटोमोलॉजी दी मेजर क्लास नूं बरामदे 'च बैठा पढ़ा रहा सी ते बाहर माड़ी माड़ी बूंदाबांदी हो रही सी। बरामदे 'च सवेर वेले छिड़का कीता होया सी। अचानक कहण लगे इस बरामदे विच मीह दा पानी किवें आ गया। साफ दिसदा सी कि छिड़का कीता होया ते बाहर मीह तां ना होण बराबर सी। धरती तां बाहर भी गिल्ली नहीं सी होई। फिर उपर वल वेख एक लोहे की चादर च मेख का निका जहा सुराख वेख कहन लगे ये पानी उस सुराख थाई आया जापता है। वह सुराख इन्ना छोटा सी कि जे सारा दिन लगे रहिए तो मसा मर के एक कप पानी का हेठां सुटिया जा सकता सी। इतने तो 19-20 बाल्टियां पानी का छिड़का किया होया सी। अमरीका का दौरा करके मैं वापस जापान होंगकोंग राही आने का प्रोग्राम बनाया जो कुछ फालतू पैसे दे के सौखा ही बन गया। राह विच मैं कैलिफोर्निया रुक के यूनिवर्सिटी ऑफ कैलिफोर्निया दा बर्कले कैंपस ते डेविस कैंपस विच सैमीनार दे के स्टॉकटन ते यूबा शहरां दा दौरा किया। ये बागां दा इलाका है ते बहुत सारे पंजाबी परिवार इत्थे चिरां तों वसदे ते खेती करदे ने। इंग्लैंड वांग इन्हां दा अपना ही छोटा जिहा जुदा समाज रचिया होया है। अपनी किस्म दी अंग्रेजी बोलदे हन। कुछ लोग होर शुगल भी अपनाई बैठे हैं। डॉक्टरी दे ते वर्कशापां दे काम भी नहीं। स्टॉकटन दा गुरुद्वारा काफ़ी वड्डा ते अच्छा है। बागां दी स्पेशलाइजेशन इन्नी है कि जे माल्टा है तां मीलां ताईं माल्टा ही है। जे अंगूर है तां जां अंजीर है तां उह भी मीलां ताईं है। इह फल बहुत सुचज्जे ते विज्ञानक ढंग नाल तोड़े ते पैक कीते जांदे ने ते दूर दूर दे शहरां तक जांदे ने। मैं इत्थे एक नामा नाम का बजुर्ग हरिजन वेख्या जो काफ़ी छोटी उम्र तो ही इत्थे टिकया होया सी। इहदे बच्चे शायद खेती करदे सन। वह एक लोहे की चारपाई ते पाटे हुए गदैले ते बैठा हुक्का पी रहा सी।
ਤੇ ਨਾਲ ਇੱਕ ਗੰਦੀ ਜੀ ਕੁਰਸੀ ਪਈ ਸੀ। ਮੈਂ ਉਹਨੂੰ ਪੁੱਛਿਆ ਤੁਸੀਂ ਹਿੰਦੁਸਤਾਨ ਜਾਣਾ ਪਸੰਦ ਕਰਦੇ ਹੋ ਕਿ ਨਹੀਂ। ਸਪਸ਼ਟ ਉੱਤਰ ਸੀ ਕਿ ਨਹੀਂ, ਉੱਥੇ ਬੜੀ ਗੰਦਗੀ ਹੈ, ਲੋਕ ਗੰਦੇ ਵਾਤਾਵਰਨ 'ਚ ਰਹਿੰਦੇ ਨੇ, ਮੈਥੋਂ ਹੁਣ ਇੱਥੇ ਰਿਹਾ ਨਹੀਂ ਜਾਣਾ। ਭਾਵੇਂ ਕਿ ਉਹ ਬਜ਼ੁਰਗ ਉੱਥੇ ਵੀ ਸਾਫ਼ ਸੁਥਰਾ ਨਹੀਂ ਸੀ ਰਹਿ ਰਿਹਾ, ਪਰ ਉਹਨੂੰ ਹਿੰਦੁਸਤਾਨ ਗੰਦਾ ਲੱਗਦਾ ਸੀ। ਕੁਝ ਲੋਕਾਂ ਦੇ ਹੱਕਾਂ ਵਿੱਚ ਹੀ ਬੂ ਹੁੰਦੀ ਹੈ, ਉਹਨਾਂ ਨੂੰ ਆਪਣੇ ਦੇਸ਼ ਦੀ ਹਰ ਚੀਜ਼ 'ਚੋਂ ਬੂ ਆਉਂਦੀ ਹੈ। ਇਹਦਾ ਕੋਈ ਵੀ ਇਲਾਜ ਨਹੀਂ ਅਤੇ ਕੋਈ ਦਲੀਲ ਵੀ ਉਹਨਾਂ ਉੱਤੇ ਕੰਮ ਨਹੀਂ ਕਰਦੀ। ਮੈਂ ਇਸ ਸਥਿਤੀ ਵਿੱਚ ਚੁੱਪ ਰਹਿਣਾ ਹੀ ਮੁਨਾਸਬ ਸਮਝਿਆ ਅਤੇ ਰੱਬ ਦੇ ਰੰਗਾਂ ਦੀ ਸਿਫਤ ਕਰਦਾ ਉੱਥੋਂ ਤੁਰ ਪਿਆ। ਇਸ ਇਲਾਕੇ 'ਚ ਮੈਂ ਇੱਕ ਅਮਰੀਕਨ ਐਡੋਬੀ ਇੱਟਾਂ ਬਣਾਉਂਦਿਆਂ ਵੇਖਿਆ। ਉਹ ਚੀਕਣੀ ਮਿੱਟੀ ਵਿੱਚ ਕੋਲ ਤਾਰ ਦੀ ਇੱਕ ਖਾਸ ਮਾਤਰਾ ਮਿਕਸ ਕਰਕੇ ਕੱਚੀਆਂ ਇੱਟਾਂ ਥੱਪ ਦਿੰਦਾ ਸੀ। ਜਦ ਇੱਟਾਂ ਪਾਣੀ 'ਚ ਸੁੱਟੀਆਂ ਵਿਖਾਈਆਂ, ਜਦ ਇੱਟ ਕੱਢ ਕੇ ਉਹਨੇ ਇੱਕ ਦੀ ਨੁੱਕਰ ਤੋੜੀ ਤਾਂ ਅੰਦਰੋਂ ਸੁੱਕੀ ਦੀ ਸੁੱਕੀ ਇੱਟ ਨਿਕਲੀ। ਉੱਕਾ ਕੋਈ ਸਲਾਬ ਨਹੀਂ ਸੀ। ਇਹ ਇੱਟਾਂ ਸਟੋਰਾਂ ਵਾਸਤੇ, ਸਗੋਂ ਮਕਾਨਾਂ ਵਾਸਤੇ ਬੜੀਆਂ ਅੱਛੀਆਂ ਸਾਬਤ ਹੋ ਸਕਦੀਆਂ ਸਨ। ਭੱਠਿਆਂ 'ਚ ਪਕਾਉਣ ਦੀ ਲੋੜ ਨਹੀਂ, ਕਾਫ਼ੀ ਸਸਤੀਆਂ ਸਨ। ਪਤਾ ਨਹੀਂ ਸਾਡੇ ਦੇਸ਼ ਵਿੱਚ ਇਹੋ ਜਿਹੀਆਂ ਇੱਟਾਂ ਬਣਾ ਕੇ ਵਰਤ ਕੇ ਕਿਉਂ ਨਹੀਂ ਦੇਖੀਆਂ ਗਈਆਂ। ਅਮਰੀਕਾ ਦੀ ਧਰਤੀ ਛੱਡ ਮੈਂ 10 ਦਿਨ ਹਵਾਈ ਟਾਪੂ ਵਿੱਚ ਲਾਏ। ਇਹ ਅਮਰੀਕਾ ਦੀ ਹੀ ਇੱਕ ਸਟੇਟ ਹੈ, ਲੇਕਿਨ ਸੈਨ ਫਰਾਂਸਿਸਕੋ ਤੋਂ 2 ਘੰਟੇ ਦਾ ਸਮੁੰਦਰ ਉੱਪਰ ਦੀ ਹਵਾਈ ਜਹਾਜ਼ ਦਾ ਸਫ਼ਰ ਹੈ। ਇਹ ਕਈ ਟਾਪੂਆਂ ਦਾ ਸੰਗ੍ਰਹਿ, ਬਹੁਤ ਰਮਣੀਕ ਥਾਂ ਹੈ। ਓਹਾਇਓ ਟਾਪੂ 'ਤੇ ਹੋਨੋਲੂਲੂ ਵਿਖੇ ਮੈਂ ਈਸਟ ਵੈਸਟ ਸੈਂਟਰ 'ਚ ਠਹਿਰਿਆ। ਇੱਥੇ ਹਵਾਈ ਯੂਨੀਵਰਸਿਟੀ ਦੇਸ਼ਾਂ ਵਿਦੇਸ਼ਾਂ ਦੇ ਵਿਦਿਆਰਥੀਆਂ, ਅਧਿਆਪਕਾਂ, ਖੋਜਕਾਰਾਂ ਲਈ ਕਾਫ਼ੀ ਅੱਛੀ ਵਿਚਾਰ ਵਟਾਂਦਰੇ, ਸਿੱਖਿਆ, ਟ੍ਰੇਨਿੰਗ, ਸੈਮੀਨਾਰ ਅਤੇ ਕਾਨਫਰੰਸਾਂ ਆਦਿ ਲਈ ਢੁੱਕਵੀਂ ਸੰਸਥਾ ਹੈ। ਮੈਂ ਇੱਥੋਂ 2 ਸੈਮੀਨਾਰ ਦਿੱਤੇ, ਜਿਨ੍ਹਾਂ ਵਿੱਚ ਬਹੁਤ ਸਾਰੇ ਦੇਸ਼ਾਂ ਦੇ ਆਏ ਸਕਾਲਰ ਅਤੇ ਗ੍ਰੈਜੂਏਟ ਵਿਦਿਆਰਥੀਆਂ ਨੇ ਭਾਗ ਲਿਆ। ਉਹਨਾਂ ਵਿੱਚ 2 ਪਾਕਿਸਤਾਨੀ ਪ੍ਰੋਫੈਸਰ ਅਤੇ 3 ਵਿਦਿਆਰਥੀ ਵੀ ਸਨ। ਉਹਨਾਂ ਬੜੇ ਉਲਟੇ ਸਿੱਧੇ ਸਵਾਲ ਕੀਤੇ, ਜਿਨ੍ਹਾਂ 'ਚ ਆਰਥਿਕ ਪੱਖ ਘੱਟ ਅਤੇ ਸਿਆਸੀ ਪੱਖ ਜ਼ਿਆਦਾ ਸੀ। ਮੈਂ ਹੈਰਾਨ ਹੋ ਗਿਆ ਕਿ ਸਿਰਫ ਇਸ ਕਰਕੇ ਕਿ ਮੈਂ ਹਿੰਦੁਸਤਾਨੀ ਅਤੇ ਉਹ ਪਾਕਿਸਤਾਨੀ ਸਨ, ਉੱਠੇ ਸਿੱਧੇ ਸਵਾਲ ਕਰੀ ਜਾਂਦੇ ਸਨ। ਉਹਨਾਂ ਦਾ ਮਤਲਬ ਮੇਰੇ ਜਵਾਬ ਨਾਲ ਨਹੀਂ ਸੀ, ਸਿਰਫ ਆਪਣੇ ਸਵਾਲਾਂ ਨਾਲ ਹੀ ਉਹ ਖੁਸ਼ ਸਨ। ਇਹ ਪੱਖ ਸਾਰਿਆਂ ਨੂੰ ਸਪਸ਼ਟ ਸੀ। ਬਾਅਦ ਵਿੱਚ ਪੰਜਾਬੀ ਹੋਣ ਦੇ ਨਾਤੇ ਅਸੀਂ ਇੱਕ ਦੂਜੇ ਦੇ ਕਾਫ਼ੀ ਨੇੜੇ ਹੋ ਗਏ। ਮੈਂ ਪੁੱਛਿਆ ਕਿ ਤੁਸੀਂ ਇਸ ਤਰ੍ਹਾਂ ਦੇ ਬੇਸਿਰ ਪੈਰ ਦੇ ਸਵਾਲ ਕਿਉਂ ਕਰੀ ਜਾਂਦੇ ਸੀ। ਕਹਿਣ ਲੱਗੇ, ਸਾਡਾ ਇੱਕ ਵਜ਼ੀਰ ਬੈਠਾ ਸੀ, ਸਵਾਲ ਸਿਰਫ ਉਹਨੂੰ ਖੁਸ਼ ਕਰਨ ਲਈ ਕੀਤੇ ਗਏ ਸੀ। ਮੈਂ ਸੋਚਦਾ ਜਿਸ ਦੇਸ਼ ਦੇ ਪ੍ਰੋਫੈਸ਼ਨਲ ਅਤੇ ਅਕਾਦਮਿਕ ਵਿਦਵਾਨ ਇੰਝ ਆਪਣੇ ਨਿੱਜੀ ਲਾਭਾਂ ਲਈ, ਵਜ਼ੀਰਾਂ ਨੂੰ ਖੁਸ਼ ਕਰਨ ਲਈ ਆਪਣੇ ਵਿਅਕਤਿਤਵ ਵੀ ਗੁਆ ਬੈਠਣ, ਉਸ ਦੇਸ਼ ਅਤੇ ਉਸ ਸਮਾਜ ਦਾ ਕੀ ਬਣੇਗਾ? ਇਹੋ ਜਿਹੇ ਸਿਆਸੀ ਲਾਭ ਉਠਾਉਣ ਵਾਲੇ ਅਖੌਤੀ ਅਕਾਦਮਿਕ ਲੋਕ ਹੀ ਹਨ ਜਿਨ੍ਹਾਂ ਸਾਡੇ ਜਾਂ ਪਾਕਿਸਤਾਨ ਵਰਗੇ ਵਿਕਾਸਸ਼ੀਲ ਮੁਲਕਾਂ ਦਾ ਸੱਤਿਆਨਾਸ਼ ਕੀਤਾ। ਅਕਾਦਮਿਕ ਤਰਕਸ਼ੀਲਤਾ ਹੀ ਜਦ ਖਤਮ ਹੋ ਜਾਏ ਅਤੇ ਲਾਭ ਝੋਲੀ ਚੁੱਕਾਂ ਨੂੰ ਮਿਲਣੇ ਸ਼ੁਰੂ ਹੋ ਜਾਂਦੇ ਤਾਂ ਸਮਾਜ ਨਿੱਘਰ ਜਾਂਦਾ ਹੈ। ਮੈਂ ਸਮਝਦਾ ਕਿ ਇਸ ਨਿਘਾਰ ਦਾ ਕਾਰਨ ਅਸੀਂ ਅਕਾਦਮਿਕ ਲੋਕ ਹਾਂ, ਸਿਆਸੀ ਲੀਡਰ ਘੱਟ ਹਨ। ਜੇ ਅਸੀਂ ਡਟ ਕੇ ਸੱਚ 'ਤੇ ਖੜ੍ਹੇ ਰਹੀਏ ਤਾਂ ਕੋਈ ਤਾਕਤ ਨਹੀਂ ਜੋ ਆਰਥਿਕ ਜਾਂ ਸਮਾਜਿਕ ਨੀਤੀ ਨੂੰ ਗਲਤ ਪਾਸੇ ਲੈ ਜਾਏ। ਰਾਜਨੀਤੀ ਆਰਥਿਕ ਅਤੇ ਸਮਾਜਿਕ ਨੀਤੀ ਦੀਆਂ ਨੀਹਾਂ 'ਤੇ ਉਸਰਦੀ ਹੈ। ਜੇ ਨੀਂਹ 'ਚ ਕੋਈ ਕਾਣ ਨਾ ਆਉਣ ਦਿੱਤਾ ਜਾਏ ਅਤੇ ਕਾਣ ਪਾਉਣ ਵਾਲੇ ਦਾ ਡਟ ਕੇ ਸੱਚ ਦੇ ਆਧਾਰ 'ਤੇ ਵਿਰੋਧ ਕੀਤਾ ਜਾਏ ਤਾਂ ਮੁਲਕ ਦੀ ਸਮੁੱਚੀ ਨੀਤੀ ਹੀ ਸਿੱਧੀ ਉਸਰਦੀ ਹੈ। ਬਦਕਿਸਮਤੀ ਤਾਂ ਇਹ ਹੈ ਕਿ ਨੀਹਾਂ ਦੇ ਆਰਕੀਟੈਕਟ ਹੀ ਸਵਾਰਥੀ ਹਨ ਅਤੇ ਆਪਣੇ ਲਾਲਚ ਵਿੱਚ ਰਾਜਨੀਤਿਕ ਲੀਡਰਾਂ ਨੂੰ ਖੁਸ਼ ਕਰਨ ਲਈ ਹਾਂ ਵਿੱਚ ਹਾਂ ਮਿਲਾਈ ਜਾਂਦੇ ਹਨ। ਇਸ ਹਵਾਈ ਦੇ ਟਾਪੂਆਂ ਵਿੱਚ ਓਹਾਇਓ ਦੀ ਬੀਚ ਬੜੀ ਜਗਤ ਪ੍ਰਸਿੱਧ ਬੀਚ ਹੈ। ਇੱਥੇ ਬਹੁਤ ਦੂਰ ਦੂਰ ਤੋਂ ਲੋਕ ਸੈਰ ਸਪਾਟੇ ਲਈ ਆਉਂਦੇ ਹਨ। ਲੋਕ ਬਿਕਨੀਆਂ ਅਤੇ ਕੱਚਿਆਂ ਨਾਲ ਹੀ ਬਾਜ਼ਾਰਾਂ ਵਿੱਚ ਹੀ ਫਿਰਦੇ ਨੇ। ਗਰੀਬੀ ਤਾਂ ਨੰਗੀ ਮੈਂ ਬਹੁਤ ਦੇਖੀ ਸੀ, ਪਰ ਅਮੀਰੀ ਨੰਗੀ ਮੈਂ ਇੱਥੇ ਹੀ ਵੇਖੀ। ਮੈਨੂੰ ਤਾਂ ਸਮੁੰਦਰ ਦੇ ਪਾਣੀ ਤੋਂ ਹੀ ਡਰ ਲੱਗਦਾ ਸੀ ਅਤੇ ਮੈਂ ਅਤੇ ਮੇਰੇ 2 ਪਾਕਿਸਤਾਨੀ ਸਾਥੀ ਸਿਰਫ ਕਮੀਜ਼ਾਂ ਪੈਂਟਾਂ ਨਾਲ ਫਿਰ ਰਹੇ ਸਨ ਅਤੇ ਸਾਰੇ ਸਾਡੇ ਵੱਲ ਇੰਝ ਵੇਖਦੇ ਸਨ ਜਿਵੇਂ ਅਸੀਂ ਨੰਗੇ ਹੋਈਏ। ਨੰਗੇਜ਼ ਦਾ ਜਾਂ ਕੱਪੜਿਆਂ ਦਾ ਘੱਟ ਵੱਧ ਪਹਿਨਣਾ ਵੀ ਇੱਕ ਮੁਕਾਬਲਤਨ ਆਧਾਰ ਹੈ। ਜਿੱਥੇ ਸਾਰੇ ਨੰਗੇ ਹੋਣ ਉੱਥੇ ਥੋੜ੍ਹੇ ਕੱਪੜਿਆਂ ਵਾਲਾ ਵੀ ਓਪਰਾ ਜਿਹਾ ਲੱਗਦਾ ਹੈ। ਜਿੱਥੇ ਕੋਟ ਟਾਈਆਂ ਵਾਲੇ ਹੋਣ ਉੱਥੇ ਥੋੜ੍ਹੇ ਕੱਪੜੇ ਪਾਏ ਓਪਰੇ ਲੱਗਦੇ ਹਨ। ਇਸ ਟਾਪੂ ਦੇ ਨਾਲ ਹੀ ਇੱਕ ਟਾਪੂ ਹਵਾਈ ਨਾਂ ਦਾ ਹੈ। ਇਹਨਾਂ ਟਾਪੂਆਂ ਦੀ ਮਾਲਾ ਦਾ ਇੱਕ ਹਿੱਸਾ 2 ਟਾਪੂਆਂ ਦੇ ਦਰਮਿਆਨ ਸਮੁੰਦਰ ਰਾਹੀਂ ਅੱਧੀ ਦਿਹਾੜੀ ਲੱਗ ਜਾਂਦੀ ਹੈ ਅਤੇ ਰਾਹ 'ਚ ਸ਼ਾਕ ਮੱਛਲੀ ਬਹੁਤ ਹੈ। ਛੋਟੇ ਸਮੁੰਦਰੀ ਜਹਾਜ਼ਾਂ 'ਤੇ ਜਾਣਾ ਵੀ ਬਹੁਤ ਖਤਰਨਾਕ ਹੈ। ਮੈਂ ਹਵਾਈ ਜਹਾਜ਼ ਰਾਹੀਂ ਉੱਥੇ ਪੁੱਜਾ। ਇਹ ਟਾਪੂ ਮਾਮੂਲੀ ਸਮੁੰਦਰੀ ਕੰਢੇ ਦੀ ਆਬਾਦੀ ਨੂੰ ਛੱਡ ਵੀਰਾਨ ਹੀ ਹੈ। ਮੈਨੂੰ ਉੱਥੇ ਇੱਕ ਜ਼ਿੰਦਾ ਲਾਵਾ ਉਗਲਣ ਵਾਲਾ ਪਹਾੜ ਵਿਖਾਇਆ ਗਿਆ। ਜਦ ਮੈਂ ਉਹਦਾ ਮੂੰਹ ਵੇਖਿਆ ਤਾਂ ਲਾਵਾ ਇੰਝ ਉਬਲ ਰਿਹਾ ਸੀ ਜਿਵੇਂ ਸਾਗ ਰਿੱਝਦਿਆਂ।
तौड़ी बुड़बुड़ करती उबलती है। किते किते इस विचों लावा जद फुटदा है तां लागे इर्द गिर्द तबाही मचा दिंदा है। रुड़दा रुड़दा लावा समुंदर च पहुँच के ठंडा हो जाता है ते काले रंग दा पत्थर ते काली रेत बन जाता है। इत्थे बीच दी रेत भी काली है। एक थां उत्ते चिट्टी रेत बाहरों होरना टापुआं तों लिया के चिट्टी रेती दी छोटी बीच बनाई गई है। वैसे काली रेते दी बीच मैनूं बहुत अच्छी लगी। गोरियां औरतां दे रंग काली रेत दे पिछोकड़ विच होर भी गोरे ते आकर्षक लगदे सन। इस लावे दी मार हेठ आई आले दुआले दी धरती काले पत्थर ते रोड़ी दी है। इस लावे दे ठंडे होण नाल बणी है। दरखत ते जंगल लावे नाल सड़ सुक के तबाह हो गए सी। इह तबाही दी पैड़ डिवास्टेशन ट्रेल आम सैर सपाटे ते आए लोकां नूं विखाई जांदी है। इह वेखदिआं मैं इक टोए च वेख्या कि काले शाह पत्थरां दी रोड़ी च इक बहुत सोहणी हरी झाड़ी उगी है। ਇਹ ਝਾੜੀ ਛੋਟੇ ਛੋਟੇ ਲਾਲ ਗੋਲ ਫਲਾਂ ਨਾਲ ਲੱਦੀ ਖਲੋਤੀ ਸੀ। ਇੱਥੇ ਮਿੱਟੀ ਅਤੇ ਪਾਣੀ ਦਾ ਨਿਸ਼ਾਨ ਤੱਕ ਨਹੀਂ ਸੀ। ਜੜ੍ਹਾਂ ਤਾਂ ਉਸ ਝਾੜੀ ਦੀਆਂ ਇਸ ਰੋੜੀ ਵਿੱਚ ਹੀ ਸਨ। ਪਾਣੀ ਦਾ ਕਿਤੇ ਮਾੜਾ ਮੋਟਾ ਮਾਮੂਲੀ ਬਾਰਿਸ਼ ਦਾ ਹੀ ਹੋ ਸਕਦਾ ਸੀ। ਮੈਨੂੰ ਦੱਸਿਆ ਗਿਆ ਕਿ ਇਹਨਾਂ ਫਲਾਂ ਦਾ ਜੈਮ ਬਹੁਤ ਹੀ ਵਧੀਆ ਬਣਦਾ, ਰਸ ਭਰੀ ਨਾਲੋਂ ਵੀ ਵਧੀਆ ਜੈਮ ਬਣਦਾ। ਉਸ ਦਿਨ ਤੋਂ ਮੈਨੂੰ ਯਕੀਨ ਹੋ ਗਿਆ ਕਿ ਕੋਈ ਧਰਤੀ ਅਤੇ ਕੋਈ ਥਾਂ ਕੁਦਰਤ ਨੇ ਗੈਰ ਉਪਜਾਊ ਨਹੀਂ ਬਣਾਇਆ। ਲੋੜ ਹੈ ਤਾਂ ਥੋੜ੍ਹਾ ਇਰਦ ਗਿਰਦ ਵੇਖਣ ਦੀ ਹੈ। ਹਰ ਥਾਂ 'ਤੇ ਕੋਈ ਨਾ ਕੋਈ ਪੈਦਾਵਾਰ ਹੋ ਸਕਦੀ ਹੈ। ਲੋੜ ਸਿਰਫ ਥੋੜ੍ਹਾ ਸੋਚਣ 'ਤੇ ਹਿੰਮਤ ਦੀ ਹੈ। ਹਵਾਈ ਵਿੱਚ ਗੰਨਾ ਕਾਫੀ ਹੁੰਦਾ ਹੈ, ਫਲ ਵੀ ਖਾਸ ਕਰਕੇ ਕੇਲਾ ਅਤੇ ਅਨਾਨਾਸ ਬਹੁਤ ਅੱਛੇ ਹੁੰਦੇ ਨੇ। ਕੇਲਾ ਛੋਟਾ ਅਤੇ ਮਿੱਠਾ ਨਮਕੀਨ ਬੜਾ ਹੀ ਸਵਾਦਲਾ ਹੁੰਦਾ ਹੈ। ਅਨਾਨਾਸ ਬਹੁਤ ਵਧੀਆ ਕਿਸਮ ਦਾ ਹੁੰਦਾ ਹੈ। ਗੰਨੇ ਦੀ ਖੇਤੀ ਦਾ ਕੰਮ ਬਹੁਤ ਚੰਗੀ ਤਰ੍ਹਾਂ ਪ੍ਰਬੰਧ ਹੇਠ ਚੱਲਦਾ ਹੈ। ਜ਼ਮੀਨਾਂ ਥੋੜ੍ਹੀਆਂ 10-15 ਏਕੜ ਦੇ ਫਾਰਮ ਹਨ। ਇਸ ਕਰਕੇ ਖੰਡ ਦਾ ਕਾਰਖਾਨਾ ਆਪੇ ਗੰਨੇ ਦੀ ਬਿਜਾਈ, ਪਰਵਰਿਸ਼ ਅਤੇ ਕਟਾਈ ਕਰਦਾ ਹੈ। ਸਾਰੇ ਖਰਚਿਆਂ ਦਾ ਹਿਸਾਬ ਹਰ ਮਾਲਕ ਵਾਸਤੇ ਖੰਡ ਮਿਲ ਰੱਖਦੀ ਹੈ। ਆਪੇ ਸਾਰੇ ਹਿਸਾਬ ਕਰ ਖਰਚੇ ਕੱਟ ਕੇ ਜੋ ਨਫ਼ਾ ਮਿਲਦਾ ਉਹ ਇਕੱਲੇ ਇਕੱਲੇ ਮਾਲਕ ਨੂੰ ਦੇ ਦਿੱਤਾ ਜਾਂਦਾ ਹੈ। ਇਸ ਤਰ੍ਹਾਂ ਛੋਟੇ ਮਾਲਕ ਆਮ ਤੌਰ 'ਤੇ ਹੋਰ ਕੰਮ ਬਾਹਰ ਕਰਦੇ ਹਨ, ਪਰ ਉਹਨਾਂ ਦੀ ਜ਼ਮੀਨ ਆਪਣੀ ਰਹਿੰਦੀ ਹੈ, ਕਬਜ਼ਾ ਕਿਸੇ ਹੋਰ ਦਾ ਨਹੀਂ ਹੁੰਦਾ। ਇਸ ਨਾਲ ਗੰਨੇ ਦੀ ਕਾਸ਼ਤ ਵੀ ਉੱਨਤ ਢੰਗ ਨਾਲ ਕੀਤੀ ਜਾ ਸਕਦੀ ਹੈ। ਛੋਟੀ ਕਿਸਾਨੀ ਦਾ ਇੱਕ ਮਾਡਲ ਸਾਡੇ ਦੇਸ਼ ਵਿੱਚ ਵੀ ਕਾਮਯਾਬੀ ਨਾਲ ਲਾਗੂ ਕੀਤਾ ਜਾ ਸਕਦਾ ਹੈ। ਕਾਰਖਾਨੇ ਕਿਸੇ ਵੀ ਚੀਜ਼ ਦੇ ਹੋਣ, ਖੰਡ ਮਿੱਲਾਂ, ਸਬਜ਼ੀਆਂ, ਫਲਾਂ ਦੇ ਪ੍ਰੋਸੈਸ ਕਰਨ ਦੇ ਜਾਂ ਹੋਰ ਕੋਈ, ਬੀਜ ਤੋਂ ਲੈ ਕੇ ਕਾਸ਼ਤ ਅਤੇ ਕਟਾਈ ਤੱਕ ਕਾਰਖਾਨੇ ਆਪ ਹੀ ਬੰਦੋਬਸਤ ਕਰ ਸਾਰਾ ਕੰਮ ਆਪਣੀ ਨਿਗਰਾਨੀ 'ਚ ਕਰਾਉਣ ਅਤੇ ਹਰ ਕੰਮ ਉੱਨਤ ਅਤੇ ਆਧੁਨਿਕ ਤਰੀਕੇ ਨਾਲ ਘੱਟ ਖਰਚੇ ਅਤੇ ਅੱਛੀ ਕੁਆਲਿਟੀ ਦਾ ਹੋ ਸਕਦਾ ਹੈ। ਇਹ ਸਾਰਾ ਕੰਮ ਕਿਸਾਨਾਂ ਨਾਲ ਠੇਕਾ ਕਰਕੇ ਕੀਤਾ ਜਾ ਸਕਦਾ ਹੈ। ਇਸ ਤਰ੍ਹਾਂ ਕਿਸਾਨ, ਖਾਸ ਕਰਕੇ ਛੋਟੇ ਕਿਸਾਨਾਂ ਨੂੰ ਦੋ ਤਰ੍ਹਾਂ ਦੀ ਆਮਦਨ ਹੋ ਸਕਦੀ ਹੈ। ਇੱਕ ਖਰਚੇ ਘੱਟ ਜੋ ਫੈਕਟਰੀ ਜਾਂ ਕਾਰਖਾਨਾ ਦੇਵੇ, ਅਤੇ ਦੂਜੇ ਜੋ ਉਹ ਆਪਣੇ ਫਾਰਮ ਉੱਤੇ ਜਾਂ ਬਾਹਰ ਹੱਥੀਂ ਮਿਹਨਤ ਕਰੇ। ਅਮਰੀਕਾ ਮੈਂ ਪਹਿਲੀ ਵਾਰ ਆਇਆ ਸਾਂ, ਇੱਥੇ ਕੁਝ ਗੱਲਾਂ ਵਰਣਨਯੋਗ ਹਨ। ਪਹਿਲਾਂ ਇਹ ਕਿ ਰੁਕੋ ਦਾ ਮਤਲਬ ਰੁਕੋ ਹੁੰਦਾ ਹੈ। ਇਹ ਨਹੀਂ ਕਿ ਰੁਕੋ ਦਾ ਬੋਰਡ ਪੜ੍ਹ ਕੇ ਜਾਂ ਨਾ ਪੜ੍ਹ ਕੇ ਕੋਈ ਰੁਕੇ, ਕੋਈ ਨਾ ਰੁਕੇ। ਮੇਰਾ ਭਾਵ ਹੈ ਕਾਨੂੰਨ ਸਭ ਲਈ ਇੱਕੋ ਜਿਹਾ, ਕਿਸੇ ਮਾੜੇ ਜਾਂ ਤਕੜੇ 'ਚ ਫਰਕ ਨਹੀਂ ਕਰਦਾ। ਕਾਨੂੰਨ ਸਖਤੀ ਨਾਲ ਲਾਗੂ ਕੀਤੇ ਜਾਂਦੇ ਨੇ, ਇਸ ਕਰਕੇ ਕਾਨੂੰਨ ਸਾਡੇ ਦੇਸ਼ ਦੀ ਤੁਲਨਾ 'ਚ ਥੋੜ੍ਹੇ ਹਨ। ਮੇਰਾ ਵਿਚਾਰ ਹੈ ਕਿ ਜਿੱਥੇ ਕਾਨੂੰਨ ਬਹੁਤੇ ਹੋਣ ਉੱਥੇ ਕਾਨੂੰਨ ਦੀ ਉਲੰਘਣਾ ਜ਼ਿਆਦਾ ਹੁੰਦੀ ਹੈ। ਜਾਂ ਇਹ ਕਹਿ ਲਓ ਕਿ ਜਿੱਥੇ ਕਾਨੂੰਨ ਦੀ ਕੋਈ ਇੱਜ਼ਤ ਜਾਂ ਪਾਲਣਾ ਨਾ ਕਰੇ, ਉਸ ਸੁਸਾਇਟੀ 'ਚ ਕਾਨੂੰਨ ਬਹੁਤੇ ਹੁੰਦੇ ਹਨ। ਸਾਡੇ ਦੇਸ਼ 'ਚ ਇੰਨੇ ਕਾਨੂੰਨ ਸ਼ਾਇਦ ਹੀ ਕਿਸੇ ਦੇਸ਼ 'ਚ ਹੋਣ, ਪਰ ਕਾਨੂੰਨ ਦੀ ਪਾਲਣਾ ਸ਼ਾਇਦ ਕਿਤੇ ਹੀ ਸਾਡੇ ਦੇਸ਼ ਤੋਂ ਘੱਟ ਹੁੰਦੀ ਹੋਵੇ। ਸਾਡੇ ਦੇਸ਼ ਵਿੱਚ ਕਾਨੂੰਨ ਨੂੰ ਲਾਗੂ ਕਰਨ ਵਾਲੇ ਸਭ ਤੋਂ ਵੱਧ ਉਲੰਘਣਾ ਕਰਦੇ ਹਨ। ਜੋ ਵੀ ਮਾੜੀ ਮੋਟੀ ਕਾਨੂੰਨ ਦੀ ਪਾਲਣਾ ਹੁੰਦੀ ਹੈ, ਸਿਰਫ ਮਾੜੇ ਜਾਂ ਗਰੀਬ ਲੋਕ ਤਾਂ ਭਾਵੇਂ ਕਰਦੇ ਹੋਣ, ਵੱਡੇ ਲੋਕ ਜਾਂ ਸੱਤਾਧਾਰੀ ਕਿਸੇ ਕਾਨੂੰਨ ਦੀ ਕੋਈ ਪਰਵਾਹ ਨਹੀਂ ਕਰਦਾ। ਇੱਕ ਵਾਰ ਮੈਂ ਉਦੋਂ ਵਾਈਸ ਚਾਂਸਲਰ ਸਾਂ, ਪੈਟਰੋਲ ਪੰਪ 'ਤੇ ਮੇਰੇ ਡਰਾਈਵਰ ਨੇ ਪੈਟਰੋਲ ਲੈਣ ਲਈ ਗੱਡੀ ਲਾਈ ਤਾਂ ਇੱਕ ਪੁਲਿਸ ਇੰਸਪੈਕਟਰ ਮੋਟਰਸਾਈਕਲ 'ਤੇ ਇੱਕ ਹੋਰ ਸਿਪਾਹੀ ਨਾਲ ਮੇਰੀ ਕਾਰ ਦੇ ਅੱਗੇ ਆ ਕੇ ਪੈਟਰੋਲ ਲੈਣ ਲਈ ਖੜ੍ਹਾ ਹੋ ਗਿਆ। ਬਾਹਰ ਨਿਕਲ ਮੈਂ ਉਹਨੂੰ ਪੁੱਛਿਆ, ਇਹਦਾ ਕੀ ਮਤਲਬ ਹੈ? ਜੇ ਮੇਰੀ ਕਾਰ ਖੜ੍ਹੀ ਹੈ ਤਾਂ ਤੂੰ ਸਿਰਫ ਇਸ ਕਰਕੇ ਕਤਾਰ ਤੋੜ ਕੇ ਧੱਕੇ ਨਾਲ ਅੱਗੇ ਆ ਗਿਆ ਕਿ ਤੇਰੇ ਵਰਦੀ ਪਾਈ ਹੈ? ਤੇਰਾ ਕੰਮ ਕਾਨੂੰਨ ਨੂੰ ਤੋੜਨਾ ਹੈ ਜਾਂ ਲਾਗੂ ਕਰਨਾ? ਉਹਨੇ ਵੇਖਿਆ ਕਿ ਇਹ ਤਾਂ ਕੋਈ ਵੱਡਾ ਅਫਸਰ ਹੈ ਤਾਂ ਥੋੜ੍ਹਾ ਨਿਮਾਣਾ ਜਿਹਾ ਹੋ ਕੇ ਕਹਿਣ ਲੱਗਾ ਕਿ ਮਾਫ਼ ਕਰਨਾ, ਮੈਂ ਕਾਹਲੀ 'ਚ ਸੀ। ਮੈਂ ਉਹਨੂੰ ਪੁੱਛਿਆ ਕਿ ਤੈਨੂੰ ਕਿਵੇਂ ਪਤਾ ਹੈ ਕਿ ਮੈਨੂੰ ਕੋਈ ਕਾਹਲੀ ਨਹੀਂ? ਉਹਨੇ ਮੋਟਰਸਾਈਕਲ ਪਿੱਛੇ ਹਟਾਉਣ ਦੀ ਕੀਤੀ ਤਾਂ ਮੈਂ ਉਹਨੂੰ ਕਿਹਾ ਕਿ ਹੁਣ ਪੈਟਰੋਲ ਪਵਾ ਲਵੇ, ਅੱਗੋਂ ਤੋਂ ਆਪਣੀ ਵਰਦੀ ਦੀ ਲਾਜ ਸ਼ਰਮ ਰੱਖੇ। ਮੈਨੂੰ ਪੱਕਾ ਯਕੀਨ ਹੈ ਕਿ ਜੇ ਕੋਈ ਆਮ ਆਦਮੀ ਹੁੰਦਾ ਤਾਂ ਉਸ ਇੰਸਪੈਕਟਰ ਨੇ ਉਹਨੂੰ ਝਿੜਕ ਦੇਣਾ ਸੀ। ਹੋ ਸਕਦਾ ਉਹਦੀ ਮੁਰੰਮਤ ਵੀ ਹੋ ਜਾਂਦੀ। ਇਹ ਤਾਂ ਇੱਕ ਉਦਾਹਰਣ ਹੀ ਹੈ। ਸਾਡੀ ਇਹ ਮਾਨਸਿਕਤਾ ਇੱਥੋਂ ਤੱਕ ਨਿੱਘਰ ਚੁੱਕੀ ਹੈ ਕਿ ਇੱਕ ਵਾਰੀ ਟੀ ਵੀ ਦੇ ਇੱਕ ਪ੍ਰੋਗਰਾਮ ਵਿੱਚ
ਸਵਾਲ ਕੀਤਾ ਗਿਆ ਕਿ ਦੱਸੋ ਟ੍ਰੈਫਿਕ ਵਿੱਚ ਐਂਬੂਲੈਂਸ, ਫਾਇਰ ਬ੍ਰਿਗੇਡ, ਮੁਰਦਾ ਗੱਡੀ ਅਤੇ VIP ਕਾਰ 'ਚੋਂ ਸਭ ਨਾਲੋਂ ਵੱਧ 'ਤੇ ਕਿਸ ਤਰਤੀਬ ਨਾਲ ਪਹਿਲ ਦਿੱਤੀ ਜਾਏਗੀ। ਉੱਤਰ ਦੇਣ ਵਾਲਿਆਂ ਨੇ ਸਭ ਨਾਲੋਂ ਵੱਧ ਪਹਿਲ VIP ਕਾਰ ਨੂੰ ਦਿੱਤੀ, ਫਿਰ ਮੁਰਦਾ ਗੱਡੀ, ਉਸ ਮਗਰੋਂ ਫਾਇਰ ਇੰਜਨ, ਆਖਰ ਵਿੱਚ ਐਂਬੂਲੈਂਸ। ਅਸਲ 'ਚ ਐਂਬੂਲੈਂਸ ਦੀ ਸਭ ਤੋਂ ਪਹਿਲ ਹੈ ਅਤੇ VIP ਦੀ ਮੁਰਦਾ ਗੱਡੀ ਤੋਂ ਬਾਅਦ ਆਖਰ ਵਿੱਚ। ਇਹ ਸਵਾਲ ਜਵਾਬ ਦਰਸਾਉਂਦੇ ਨੇ ਕਿ ਸਾਡੀ ਮਾਨਸਿਕਤਾ ਨੂੰ ਸੱਤਾਧਾਰੀ ਅਧਿਕਾਰੀਆਂ ਨੇ ਕਿੰਨਾ ਪ੍ਰਦੂਸ਼ਿਤ ਕੀਤਾ ਹੋਇਆ। ਕਾਨੂੰਨ ਦੇ ਰਖਵਾਲੇ ਧੱਕੇ ਨਾਲ ਕਾਨੂੰਨ ਦੀ ਉਲੰਘਣਾ ਕਰਕੇ ਆਪਣੇ ਹੱਕ ਲੋਕਾਂ ਦੇ ਦਿਮਾਗ 'ਚ ਪਹਿਲਤਾ 'ਤੇ ਪਾ ਦਿੰਦੇ ਹਨ। ਹੁਣ ਜਿਨ੍ਹਾਂ ਦੀ ਉਲੰਘਣਾ ਉਲੰਘਣਾ ਹੀ ਨਹੀਂ ਲੱਗਦੀ, ਸਗੋਂ ਕਾਨੂੰਨ ਹੀ ਲੱਗਦੀ ਹੈ, ਬਾਕੀ ਜਨਤਾ ਫਿਰ ਕਾਨੂੰਨ ਦੀ ਕਿਉਂ ਮੰਨੇ? ਜ਼ੋਰਾਵਰ ਦਾ ਸੱਤੀ ਵੀ ਸੌਂ ਵਾਲੀ ਗੱਲ ਹੋ ਜਾਂਦੀ ਹੈ। ਇਸ ਕਰਕੇ ਸਾਡੇ ਸਮਾਜ 'ਚ ਲੋਕ ਕਿਸੇ ਅਸੂਲ ਕਾਨੂੰਨ ਦੀ ਪਰਵਾਹ ਨਹੀਂ ਕਰਦੇ ਅਤੇ ਕਾਨੂੰਨ ਨੂੰ ਲਾਗੂ ਕਰਨ ਵਾਲੇ ਕਾਨੂੰਨ ਤੋਂ ਆਪਣੇ ਆਪ ਨੂੰ ਉੱਪਰ ਸਮਝਦੇ ਹਨ। ਅਮਰੀਕਾ ਵਿੱਚ ਇਸ ਤਰ੍ਹਾਂ ਕਾਨੂੰਨ ਦੀ ਉਲੰਘਣਾ ਕਰਨ ਬਾਰੇ ਕੋਈ ਸੋਚ ਵੀ ਨਹੀਂ ਸਕਦਾ। ਦੂਸਰੀ ਗੱਲ ਜੋ ਮੈਂ ਸਿੱਖੀ ਹੋਈ ਹੈ ਕਿ ਕੋਈ ਆਦਮੀ ਆਪਣੇ ਆਪ ਨੂੰ ਦੂਜਿਆਂ ਦੀ ਨਜ਼ਰ 'ਚ ਵਿਹਲਾ ਜਾਂ ਕੰਮ ਚੋਰ ਹੋਣਾ ਬਰਦਾਸ਼ਤ ਨਹੀਂ ਕਰ ਸਕਦਾ। ਇਸ ਕਰਕੇ ਕੰਮ ਕਰੇ ਜਾਂ ਨਾ ਕਰੇ, ਇਹ ਵਿਖਾਉਂਦਾ ਹੈ ਅਤੇ ਦੱਸਦਾ ਹੈ ਕਿ ਬਹੁਤ ਰੁੱਝਿਆ ਹੋਇਆ। ਕੰਮ ਤੋਂ ਅਨੋਖਾ ਵਿਹਲ ਨਹੀਂ, ਇਹ ਨਹੀਂ ਕਿ ਉੱਥੇ ਲੋਕ ਕੰਮ ਚੋਰ ਨਹੀਂ, ਸਿਰਫ ਇਹ ਕਿ ਸਮਾਜ ਕੰਮ ਚੋਰ ਅਤੇ ਵਿਹਲੇ ਨੂੰ ਇੱਜ਼ਤ ਦੀ ਨਿਗਾਹ ਨਾਲ ਨਹੀਂ ਵੇਖਦਾ। ਇਸ ਕਰਕੇ ਹਰ ਕੋਈ ਮਾਰੋ ਮਾਰ ਦੌੜਿਆ ਭੱਜਿਆ ਹੀ ਫਿਰਦਾ ਵਿਖਾਈ ਦਿੰਦਾ। ਕੋਈ ਵੀ ਸਮਾਜ ਕੰਮ ਚੋਰਾਂ ਜਾਂ ਬੇਈਮਾਨੀ ਦਾ ਮਾਰਿਆ ਤਾਂ ਸ਼ਾਇਦ ਘੱਟ ਹੀ ਮਰਦਾ, ਪਰ ਜਦ ਉਸ ਸਮਾਜ ਵਿੱਚ ਵਿਹਲੜ, ਕੰਮ ਚੋਰ ਅਤੇ ਬੇਈਮਾਨ ਦੀ ਇੱਜ਼ਤ ਹੋਣੀ ਸ਼ੁਰੂ ਹੋ ਜਾਏ ਤਾਂ ਉਸ ਸਮਾਜ ਦਾ ਅਤੇ ਉਸ ਦੇਸ਼ ਦਾ ਨਿੱਘਰ ਜਾਣਾ ਯਕੀਨੀ ਹੋ ਜਾਂਦਾ। ਸਾਡੇ ਦੇਸ਼ ਅਤੇ ਸਮਾਜ ਦੀ ਇਹੋ ਹਾਲਤ ਹੈ। ਇੱਥੇ ਵਿਹਲਾ ਮਾਣ ਨਾਲ ਕਹਿੰਦਾ ਕਿ ਉਹ ਕੋਈ ਕੰਮ ਨਹੀਂ ਕਰਦਾ, ਬੇਈਮਾਨ ਦੇ ਇਕੱਠੇ ਕੀਤੇ ਧਨ ਨੂੰ ਜਾਣਦਿਆਂ ਹੋਇਆਂ ਵੀ ਕਿ ਬੇਈਮਾਨੀ ਦਾ ਧਨ ਹੈ, ਲੋਕ ਝੁੱਕ ਝੁੱਕ ਸਲਾਮਾਂ ਕਰਦੇ ਹਨ ਅਤੇ ਸਮਾਜ ਵਿੱਚ ਉਹਨਾਂ ਦੀ ਇੱਜ਼ਤ ਹੈ। ਲੋਕਾਂ ਦੀ ਅਗਵਾਈ ਕਰਨ ਵਾਲੇ ਸਿਆਸੀ ਨੇਤਾ ਵੀ ਇਸੇ ਧਨ ਦੇ ਆਸਰੇ ਸੱਤਾ ਪ੍ਰਾਪਤ ਕਰਦੇ ਹਨ। ਤੀਜੀ ਚੀਜ਼ ਜੋ ਮੈਂ ਅਮਰੀਕਾ 'ਚ ਵੇਖੀ ਹੋਈ ਕਿ ਸੱਤਾ ਦਾ ਮਤਲਬ ਜਾਂ ਪਰਿਭਾਸ਼ਾ ਇਹ ਹੈ ਕਿ ਕੋਈ ਕਿਸੇ ਦੇ ਕੰਮ 'ਚ ਕਿੰਨਾ ਸਹਾਈ ਹੋ ਸਕਦਾ ਹੈ, ਕੀ ਸਹੂਲਤਾਂ ਦੇ ਸਕਦਾ, ਸਮਾਜ ਦੇ ਕੰਮ ਨੂੰ ਸਹੀ ਅਤੇ ਕਾਮਯਾਬੀ ਨਾਲ ਚਲਾਉਣ ਅਤੇ ਅੱਗੇ ਲੈ ਜਾਣ ਲਈ ਕਿੰਨਾ ਸਹਾਈ ਹੋ ਸਕਦਾ। ਸਾਡੇ ਵਾਂਗੂ ਨਹੀਂ ਕਿ ਸੱਤਾ ਉਹ ਜੋ ਕਿਸੇ ਦੇ ਰਾਹ 'ਚ ਰੋੜਾ ਬਣ ਸਕੇ ਜਾਂ ਕਿਸੇ ਦਾ ਨੱਕ 'ਚ ਦਮ ਕਰ ਸਕੇ। ਇੱਥੇ ਅੜਿੱਕਾਬਾਜ਼ੀ ਦੀ ਤਾਕਤ ਜਾਂ ਸੱਤਾ ਦਾ ਮਾਪਤੋਲ ਹੈ। ਅਮਰੀਕਾ ਵਿੱਚ ਸੱਤਾ ਜਾਂ ਅਧਿਕਾਰ ਜ਼ਿੰਮੇਵਾਰੀ ਦੀ ਤੁਲਨਾ 'ਚ ਹੁੰਦੇ ਹਨ। ਸਾਡੇ ਦੇਸ਼ 'ਚ ਜਿਸ ਪਾਸ ਅਧਿਕਾਰ ਹੈ ਉਹਦੀ ਜ਼ਿੰਮੇਵਾਰੀ ਨਹੀਂ, ਜੋ ਜ਼ਿੰਮੇਵਾਰ ਹੈ ਉਹਨੂੰ ਉਹ ਜ਼ਿੰਮੇਵਾਰੀ ਨਿਭਾਉਣ 'ਤੇ ਆਪਣੇ ਤੌਰ 'ਤੇ ਅਧਿਕਾਰ ਨਹੀਂ। ਇਹ ਤਿੰਨ ਗੱਲਾਂ ਮੈਂ ਇਸ ਕਰਕੇ ਨਹੀਂ ਨਿਖੇੜ ਕੇ ਲਿਖ ਰਿਹਾ ਕਿ ਮੈਂ ਆਪਣੇ ਦੇਸ਼ ਜਾਂ ਸਮਾਜ ਦੀ ਨਿੰਦਾ ਕਰ ਰਿਹਾ, ਸਗੋਂ ਇਸ ਲਈ ਕਿ ਇਹ ਕੁਝ ਸਿੱਖਣ ਅਤੇ ਲਾਗੂ ਕਰਨ ਯੋਗ ਗੱਲਾਂ ਹਨ, ਜਿਨ੍ਹਾਂ ਤੋਂ ਬਿਨਾਂ ਕੋਈ ਵੀ ਸਮਾਜ ਜਾਂ ਦੇਸ਼ ਉੱਨਤੀ ਦੀ ਰਾਹ 'ਤੇ ਤੇਜ਼ੀ ਨਾਲ ਨਹੀਂ ਚੱਲ ਸਕਦਾ। ਹਵਾਈ ਸਟੇਟ ਵਿੱਚ ਓਹਾਇਓ ਦੀਪ ਦੀ ਹੋਨੋਲੂਲੂ ਬੰਦਰਗਾਹ 'ਚ ਖੜ੍ਹੇ ਸਮੁੰਦਰੀ ਜਹਾਜ਼ਾਂ ਨੂੰ ਵੇਖ ਸੌਖਿਆਂ ਹੀ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਜਦ ਦੂਜੇ ਵਿਸ਼ਵ ਯੁੱਧ ਵਿੱਚ ਜਪਾਨੀਆਂ ਨੇ ਇੱਥੇ ਅਚਾਨਕ ਹਵਾਈ ਹਮਲਾ ਕੀਤਾ ਹੋਏਗਾ ਤਾਂ ਕਿੰਨਾ ਕੁ ਨੁਕਸਾਨ ਹੋਇਆ ਹੋਏਗਾ। ਇਹ ਸੋਚ ਕੇ ਦਿਲ ਕੀਤਾ ਕਿ ਜਪਾਨ ਵੀ ਵੇਖਿਆ ਜਾਏ। ਮੇਰੇ ਪ੍ਰੋਗਰਾਮ ਮੁਤਾਬਕ ਮੈਂ ਮੁੜਦੇ ਪੈਰੀ ਅਮਰੀਕਾ ਤੋਂ ਇੰਗਲੈਂਡ ਰਾਹੀਂ ਵਾਪਸ ਆਉਣਾ ਸੀ। ਮੇਰੀ ਬੇਨਤੀ ਉੱਤੇ ਮੇਰਾ ਹਵਾਈ ਟਿਕਟ ਬਦਲ ਕੇ ਟੋਕੀਓ ਰਾਹੀਂ ਕਰ ਦਿੱਤਾ ਗਿਆ। ਜੋ ਵੱਧ ਪੈਸੇ ਲੱਗੇ ਉਹ ਮੈਂ $1 ਆਪਣੇ ਕੋਲੋਂ ਦਿੱਤਾ। ਹਵਾਈ ਤੋਂ ਜਪਾਨ ਨੂੰ ਆਉਂਦਿਆਂ ਰਸਤੇ 'ਚ ਇੱਕ ਤਾਰੀਖ ਸੀਮਾ ਡੇਟ ਲਾਈਨ ਆਉਂਦੀ ਹੈ ਜਿੱਥੇ ਤਾਰੀਖ ਬਦਲ ਜਾਂਦੀ ਹੈ ਅਤੇ ਜਹਾਜ਼ 'ਚ ਦੱਸ ਕੇ ਘੜੀਆਂ ਇੱਕ ਦਿਨ 24 ਘੰਟੇ ਅੱਗੇ ਕਰ ਦਿੱਤੀਆਂ ਜਾਂਦੀਆਂ ਹਨ। ਘੜੀ ਉੱਤੇ ਦਿਨ ਬਦਲਣ ਲੱਗਿਆ ਇੰਝ ਮਹਿਸੂਸ ਹੋਇਆ ਜਿਵੇਂ ਜ਼ਿੰਦਗੀ ਦੇ ਚੱਕਰ ਦਾ ਇੱਕ ਦੰਦਾ ਅੱਗੇ ਟੱਪ ਗਿਆ ਹੋਵੇ। ਦਰਅਸਲ ਤਾਂ ਇਹ ਇੱਕ ਦਿਨ ਜਿਉਂ ਜਿਉਂ ਆਦਮੀ ਜਹਾਜ਼ ਰਾਹੀਂ ਲਹਿੰਦੇ ਵੱਲ ਵੱਧਦਾ, ਚੜ੍ਹਦਿਓ ਲਹਿੰਦੇ ਵੱਲ ਵੱਧਦਾ, ਹੌਲੀ ਹੌਲੀ ਲੰਘਦਾ ਜਾਂਦਾ। ਧਰਤੀ ਦਾ ਪੂਰਾ ਚੱਕਰ ਕੱਢਣ ਨਾਲ ਇੱਕ ਦਿਨ ਪਿੱਛੇ ਰਹਿ ਜਾਂਦੀਆਂ ਨੇ ਘੜੀਆਂ। ਇਸ ਡੇਟ ਲਾਈਨ 'ਤੇ ਆ ਕੇ ਘੜੀਆਂ ਇੱਕ ਦਿਨ ਅੱਗੇ ਕਰ ਦਿੱਤੀਆਂ ਜਾਂਦੀਆਂ ਹਨ। ਜਪਾਨ 'ਚ ਮੈਂ ਨਿਊ ਓਟਾਨੀ ਹੋਟਲ ਵਿੱਚ 2 ਰਾਤਾਂ ਕੱਟੀਆਂ। ਇਹ ਹੋਟਲ ਉਸ ਵਕਤ 1969 ਦਾ ਬਹੁਤ ਹੀ ਆਧੁਨਿਕ ਹੋਟਲ ਸੀ। ਇਹਦੇ ਸਿਖਰ ਇੱਕ ਰੈਸਟੋਰੈਂਟ ਸੀ ਜੋ ਆਹਿਸਤਾ ਆਹਿਸਤਾ ਘੁੰਮਦਾ ਸੀ। ਇਹ ਘੁੰਮਦਾ ਮਹਿਸੂਸ ਨਹੀਂ ਸੀ ਹੁੰਦਾ ਕਿਉਂਕਿ ਪੂਰੇ 1 ਘੰਟੇ 'ਚ ਚੱਕਰ ਪੂਰਾ ਕਰਦਾ ਸੀ। ਇਸ ਰੈਸਟੋਰੈਂਟ ਵਿੱਚ ਬੈਠ ਕੇ ਟੋਕੀਓ ਸ਼ਹਿਰ ਦਾ ਪੂਰਾ ਨਜ਼ਾਰਾ ਦੂਰ ਦੂਰ ਤੱਕ ਆਦਮੀ 1 ਘੰਟਾ ਰੌਚਕਤਾ ਨਾਲ ਮਾਣ ਸਕਦਾ ਸੀ। ਹੋਟਲ ਮਹਿੰਗਾ ਅਤੇ ਨਵਾਂ ਹੀ ਹੋਣ ਕਰਕੇ ਉਸ ਵਕਤ ਬਹੁਤੀ ਭੀੜ ਵੀ ਨਹੀਂ ਸੀ। ਉਹਨਾਂ ਦਿਨਾਂ 'ਚ ਸਿਰਫ 2 ਹੀ ਇਹੋ ਜਿਹੇ ਰੈਸਟੋਰੈਂਟ ਸਨ ਦੁਨੀਆ ਵਿੱਚ ਜੋ ਸ਼ਹਿਰ ਦੀ ਸਭ ਤੋਂ ਉੱਚੀ ਇਮਾਰਤ 'ਤੇ ਸਨ ਅਤੇ ਘੁੰਮਦੇ ਸਨ। ਦੂਜਾ ਹੋਟਲ ਨਿਊ
ओरिलियन शहर विच अमरीका विच सी। इत्थे बैठ इंसानी बुद्धि की उसारू सोच का अंदाजा ला के आदमी हैरान हुंदा है कि इहो जिही जगह समुंदर के कंढे उत्ते जिथे खतरनाक भूचालों का डर बनिया रहिंदा है। इंसानी बुद्धि ने इन्नी उच्ची इमारत जो भूचाल के सख्त झटके झल सकती सी किस मुहारत नाल बना दिती। जे चाहे तो इंसान उन्नति लिए की नहीं कर सकता। इस इमारत तो थले वल वेखिए तो आदमी तो कारां चलते फिरते बहुत छोटे छोटे विखाई देंदे हन। इंज लगता है कि जिवें सियोंक दे निक्के निक्के जीव उच्चिया उच्चिया वर्मियां बना देंदे ने। इस तरह यह भी इंसानी सियोंक ने यह इन्नियां उच्चिया इमारतां बनाईयां हन। टोकियो तो मैं ओसाका ते क्योटा जाना सी। यह सफ़र मैं सब तो वध रफ्तार वाली गड्डी हिकारी एक्सप्रैस राही कीता। गड्डी चढ़ के मैं वेख्या कि मैं इकली सवारी सां जिस पास समान सी, बाकी सब बगैर समान तो ही सन। मैनू बाद विच पता लगा कि लोग समान तो पहलों ही जमा करा आउंदे सन जो जहाज़ वांग चैक इन हो जांदा सी। मैनू अपने आप विच महसूस तो होया पर मेरे एक दोस्त अमरीकन प्रोफेसर ने मैनू सबक दिता होया सी कि अंतरराष्ट्रीय सफ़र विच संग शर्म नहीं करनी चाहिए ते ना ही बहुता वेखना चाहिए कि लोग की कहणगे। खैर जब मैं गड्डी चढ़िया तो पता लगा कि मैं दो डब्बे अगे चढ़ गया हाँ। गड्डी के कंडक्टर ने मेरा टिकट वेख मैनू सही डब्बे च थां दित्ती। जब मैं समान खिंचन लगा तो उन्हें मैनू रोक दिता ते हत्थां ते चेहरे के प्रभाव नाल समझाया कि समान का फिक्र ना करा। जब स्टेशन आया तो आपे ही मैनु थले उतरन लई कह के मेरा समान मेरे हवाले कर दिता। ये मेरे लिए एक बहुत ही प्यारा रेल का सफ़र सी जो साढ़े रेल सफ़र नालों कितने वक्रा ते सुखावां सी। साढ़े रेल सफ़र की धक्का मुक्की तो आपो ताप अज भी उही है। मैं तकरीबन 3 दहाके पहलों की जापानी रेल वल अज भी वेखदा तो साड़ी रेल कितने नेड़े तेड़े भी नहीं ढुकती। सुविधावान ते आराम के पक्षों ये नहीं कि कुछ हो नहीं सकता। असं गंभीरता नाल इस पासे पैर पुटिया ही नहीं। हुण तां दिनों दिन मुसाफरां दी गिणती कीड़ियां दे भौण वांग वधदी जांदी है। सहूलतां ते सफाई भी उसे रफ्तार नाल निगरदियां जा रही हैं। मिसाल वजो जिन्नी देर मैं टोक्यो प्लेटफॉर्म ते खड़ा रहा कितें कोई गंदगी नहीं वेखी। बैठना होवे तां कुर्सियां भी खाली सन। साढ़े स्टेशनां उत्ते कुर्सियां दा तां सवाल ही नहीं। एक दो बेंच होंदे ने जो दो चार बंदियां ने मल्ले होंदे ने। गंदगी की यह हालत है कि प्लेटफॉर्म उत्ते खड़ा नहीं हो हुंदा क्योंकि रेलवे लाइनां उत्ते मुसाफरां दा पेशाब ते विष्टा बदबू मार रहा हुंदा। मक्खियां भिणक रही हुंदियां ते कोई खास इस वल ध्यान नहीं दिंदा। लोगों नूं कोई नहीं दसदा ते किते टॉयलेट विच लिख के भी नहीं लाया जांदा कि स्टेशन उत्ते खड़ी गड्डी च टॉयलेट ना वरत्या जाए। जिथे लोगों नूं समझाउण ते लाइनां दी लगातार सफाई की लोड़ है उत्थे टॉयलेट भी इस प्रकार के बनाए जा सकते हैं कि ज्यों ही गड्डी रुकण ते आए ये थलवें पासिओं बंद हो जाण ते जद स्टेशनों बाहर गड्डी रफ्तार फड़ जाए केंद्रीय कंट्रोल तो ही इन्हां दा थलवां ढक्कण खोल दिता जाए। बहुत कुछ करन दी लोड़ है इस पासे लेकिन कोई ध्यान ही नहीं दिता जा रहा। लोगों भी यह गंदगी नज़र आनों बंद हो गई लगती है जिमें कि वह सोच रहे हो गंदगी स्टेशन से गड्डिया का एक जरूरी अंग ही है। जापान में पहला टोक्यो तो फिर मैं क्योटो यूनिवर्सिटी में 2 सैमीनार दिते। दो दो घंटे सैमीनार चलते रहे पर हरी चाह के प्याले लगातार भरते रहे। जब भी प्याला चौथा हिस्सा हों भर दिता जाता से बस कैन से भी प्याला भर दिता जाता से। इस चाह के निरंतर बहाव तो बचण का एको ही तरीका से जिदा मैनू उस वक्त पता नहीं सी। वो तरीका सी कि चाह पीती ना जाए तो प्याला भरिया ही रहे। हर थां मेहमान नवाजी वक्री होंदी है। इस तरह प्यालियां दा भरिया रखना भी मेहमान नवाजी सी। इन्हां सैमीनारां च मैं वेख्या कि जद भी कोई सवाल जां टिप्पणी करदा सी तो पहलों अपना नाम दसदा सी ते फिर कहिंदा सी मैं फलां प्रोफेसर दा बंदा आई बिलोंग टू सच एंड सच प्रोफेसर। पहलां तां मैं हैरान सां कि इंज क्यों कहिंदे हन। बाद च ये पता लग्या कि हर सीनियर प्रोफेसर की टीम हुंदी है जिस विच उहदे कुछ जूनियर साथी ते विद्यार्थी हुंदे हन जो उस प्रोफेसर की रहनुमाई हेठ चलते हैं ते उहदा हर हुक्म मनदे हन। इस तरह प्रोफेसर का दर्जा घर के सब तो वड्डे बजुर्ग वाला हुंदा है। इहदी प्रौढ़ता बाद विच मैनूं अपने एक PhD करन आए विद्यार्थी तो मिली। मेरा यह विद्यार्थी जद एक साल पूरा कर चुका तो वो जापान के प्रोफेसर ने उन्होंने जापान परतन वास्ते आख्या। वो लुधियाने यूनिवर्सिटी मेरा विद्यार्थी होने नाते मेरे पास आया तो वापस जापान जाने की आग्ञा मंगी। मैं उन्होंने बहुत समझाया कि सिर्फ 4 महीने होर लगाने नाल उसकी सारी थ्योरी के कोर्स खत्म हो जाने ने थीसिस का काम वो अपने देश किसी योग मसले पर
ਉੱਥੇ ਰਹਿ ਕੇ ਵੀ ਕਰ ਸਕਦਾ, ਇਸ ਲਈ ਉਹਨੂੰ ਆਪਣੇ ਪ੍ਰੋਫੈਸਰ ਨੂੰ ਬੇਨਤੀ ਕਰਨੀ ਚਾਹੀਦੀ ਹੈ ਕਿ 4 ਮਹੀਨੇ ਅਟਕ ਜਾਣ ਤਾਂ ਜੋ ਆਪਣੀ ਪੜ੍ਹਾਈ ਨੂੰ ਕਿਸੇ ਬੰਨੇ ਲਾ ਸਕੇ। ਪਰ ਉਹ ਵਿਦਿਆਰਥੀ ਕਹਿਣ ਲੱਗਾ ਕਿ ਇਹ ਉਹਨਾਂ ਦਾ ਸਿਸਟਮ ਨਹੀਂ। ਉਹਦੇ ਪ੍ਰੋਫੈਸਰ ਨੇ ਜੋ ਫੈਸਲਾ ਲਿਆ ਉਹੀ ਠੀਕ ਹੈ, ਉਹੀ ਜਾਣਦਾ ਕਿ ਮੇਰਾ ਹਿੱਤ ਕੀ ਹੈ ਅਤੇ ਸਮੁੱਚੀ ਇਕਾਈ ਦਾ ਹਿੱਤ ਕੀ ਹੈ। ਮੇਰੇ ਕਹਿਣ ਦੇ ਬਾਵਜੂਦ ਉਹ ਵਿਦਿਆਰਥੀ ਆਪਣੇ ਪ੍ਰੋਫੈਸਰ ਦੇ ਕਹਿਣ 'ਤੇ ਆਪਣੀ ਚੰਗੀ ਭਲੀ ਚੱਲਦੀ ਪੜ੍ਹਾਈ ਵਿੱਚ ਹੀ ਛੱਡ ਜਪਾਨ ਵਾਪਸ ਚਲਾ ਗਿਆ। ਸਾਡੇ ਵਰਗਾ ਕੋਈ ਹੁੰਦਾ ਤਾਂ ਹੇਠਾਂ ਉਤਾਂਹ ਕਰਕੇ 4 ਮਹੀਨੇ ਲਾਈ ਜਾਣੇ ਸੀ। ਇਹ ਟੀਮ ਦੇ ਤੌਰ 'ਤੇ ਕੰਮ ਕਰਨ ਦਾ ਸਿਸਟਮ ਕਾਲਜਾਂ ਯੂਨੀਵਰਸਿਟੀਆਂ ਵਿੱਚ ਨਹੀਂ, ਸਾਰੀ ਸਨਅਤ ਅਤੇ ਵਪਾਰ ਵਿੱਚ ਵੀ ਹੈ। ਇਹੋ ਕਾਰਨ ਹੈ ਕਿ ਜਪਾਨ ਨੇ ਬਹੁਤ ਤੇਜ਼ੀ ਨਾਲ ਉੱਨਤੀ ਕੀਤੀ ਹੈ। ਆਪਣੇ ਹਿੱਤਾਂ ਨੂੰ ਗਰੁੱਪ ਜਾਂ ਟੀਮ ਦੇ ਹਿੱਤਾਂ ਨਾਲ ਜੋੜ ਕੇ ਅਤੇ ਵਿਅਕਤੀਗਤ ਲਾਭ ਨੂੰ ਇੱਕ ਪਾਸੇ ਰੱਖ ਸਮੁੱਚੇ ਸਮਾਜ ਦੇ ਹਿੱਤ 'ਚ ਕੰਮ ਕਰਦੇ ਹਨ ਇਹ ਲੋਕ। ਇਸ ਵਿੱਚੋਂ ਹੀ ਇਹਨਾਂ ਦੇ ਨਿੱਜੀ ਹਿੱਤਾਂ ਦੀ ਸਗੋਂ ਵੱਧ ਪੂਰਤੀ ਹੁੰਦੀ ਹੈ। ਸਾਡੇ ਸਮਾਜ ਨੂੰ ਇਸ ਨਮੂਨੇ ਤੋਂ ਸਬਕ ਸਿੱਖਣਾ ਚਾਹੀਦਾ ਹੈ। ਅਸੀਂ ਇੱਕ ਪੈਸੇ ਦੇ ਨਿੱਜੀ ਲਾਭ ਲਈ ਸਮਾਜ ਜਾਂ ਦੇਸ਼ ਦੇ ਰੁਪਏ ਦੇ ਨੁਕਸਾਨ ਦੀ ਵੀ ਪਰਵਾਹ ਨਹੀਂ ਕਰਦੇ। ਇਸ ਨਾਲ ਸਮੁੱਚਾ ਸਮਾਜ ਆਰਥਿਕ ਤੌਰ 'ਤੇ ਕਮਜ਼ੋਰ ਹੋ ਜਾਂਦਾ ਹੈ ਅਤੇ ਵਿਅਕਤੀਗਤ ਤੌਰ 'ਤੇ ਵੀ ਇਸੇ ਕਮਜ਼ੋਰ ਸਮਾਜ ਦੇ ਭਾਈਵਾਲ ਬਣਨਾ ਪੈਂਦਾ ਹੈ। ਸਮਾਜਿਕ ਕਦਰਾਂ ਕੀਮਤਾਂ ਦਾ ਬਣਿਆ ਰਹਿਣਾ ਕਿਸੇ ਵੀ ਦੇਸ਼ ਦੀ ਉੱਨਤੀ ਲਈ ਅਤਿ ਜ਼ਰੂਰੀ ਹੈ। ਇਹਨਾਂ ਨੈਤਿਕ ਕਦਰਾਂ ਕੀਮਤਾਂ ਸਦਕਾ ਹੀ ਕੋਈ ਸਮਾਜ ਜਾਂ ਦੇਸ਼ ਅੰਦਰੋਂ ਮਜ਼ਬੂਤ ਰਹਿ ਸਕਦਾ ਹੈ।